जस टीवी देख रहे हो तुसीं, मैं केपी सिंह तुहाड़ा स्वागत करता। नवंबर महीना साडे देश की सियासत दे विच एक तूफान लैके आउंदा, एक धुआं उठता है। हर नवंबर महीने उठता है, अक्तूबर तो धुआं शुरू होंदा, नवंबर विच वध जांदा। असीं नवंबर महीने विच फिर बैठे हैं तो हुण फिर पराली वाले पटाके चलते पे आ। इन्हां विचाले दिवाली के पटाके है जिहड़े, उन्हां दा शोर है जिहड़ा वह सुप्रीम कोर्ट तक पहुँच गया, पर पराली ते सियासी पटाके है जिहड़े दिल्ली तो चंडीगढ़ तक बजाए जा रहे हैं। इस सब दे विच सियासत बड़ी भारू है, कोई हल लभदा नहीं पिया, किसान परेशान है। सियासत कहती है तुसी नहीं कीता, असी कीता, असी नहीं कीता, तुसी कीता। जो सियासत बैठक सदती है तो उत्थे कोई मंत्री पहुँचता क्यों नहीं? सवाल बहुत सारे है, पराली ते सियासी पटाके क्यों? अब बहस क्यों कर रहे हैं टू द पॉइंट में, जिन्होंने बिंदु से बहस कर रहे हैं तो पॉइंट टू पॉइंट दस दिए जिहड़े बिंदु इस चर्चा में शामिल किए गए। दिवाली तो पहला दिल्ली के प्रदूषण से पराली वाली पॉलिटिक्स है जी वो चल रही है। दिल्ली की केजरीवाल सरकार ने पंजाब हरियाणा के किसानों से सवाल चुके हैं, हालांकि उस तो बाद डैमेज कंट्रोल करने की कोशिश भी की है क्योंकि वोटा भी लैनिया हरियाणा तो। पंजाब हरियाणा दरकार ने केजरीवाल दिल्ली संबंधी सलाह दे दी, तो केजरीवाल ने हरियाणा के रोल में घट दसिया, चंडीगढ़ चाह के पंजाब में जिम्मेवार ठहरा दिता क्योंकि पंजाब में हुण वोटा नेड़े नहीं है। क्या अदालती झाड़ तो बाद केंद्र नूं सदनी भी प्रदूषण के मुद्दे पर बैठक, दिल्ली के मंत्री नूं छड़ बाकी सूबे के सदे गए वातावरण मंत्री गैर हाजिर हो गए क्योंकि शायद मैं लगता डर लगता सीगा क्योंकि प्रदूषण बहुत ज़्यादा जिथे पहुँचना सी। पराली के साड़न से कई दावे कई रिपोर्टा पर धुएं का गुबार नहीं कटिया, किसान जथेबंधियां प्रदूषण पॉलिटिक्स तो नाराज हुई पीं, कहें असी मजबूर हाँ, सरकार पक्का हल करती क्यों नहीं, पटाके रोकती क्यों नहीं, पटाकों का भी प्रदूषण होंगे, गड्डिया चलते उन्होंने प्रदूषण होंगे, साढ़े तो सारा कुछ क्यों सुटिया जा रहा है। किसानों ने कहा सरकार पराली का पक्का हल कर तो असी क्यों साड़ी है पराली, क्योंकि साड़िया भी अखों धुआं पैंता, साढ़े भी बच्चे बीमार होंगे है, तो इन्हें बीमारियां वादिया पीं, वादे हादसों ने लोगों की चिंता बता दी है, लोगों को समझ नहीं आ रही है फोग है कि समोग है हो की रहा। सवाल एक ही पुछांगे, सवाल असं यह पुछांगे, दिवाली तो पहला पंजाब हरियाणा की पराली तो दिल्ली किहड़े सियासी दीवे जगा रही है, इसे सवाल से चर्चा करांगे। खास पैनल साडा मौजूद हैगा, उन्हां तुहाडा तारुफ करा रहे हैं, सरबजीत सिंह धालीवाल सीनियर पत्रकार ने, लंबा तजर्बा इन्हां दा धालीवाल साहब दा, तो धालीवाल साहब तो समझ की कोशिश करा कि इस लंबे तजर्बे के इन्हों की कलम जो लिखा सियासत को क्यों नहीं दिखाया गया। एक किसानी परिवार नाल संबंध रखते हैं, इन्होंने पता है किसान की मजबूरी की है, पर सियासी मजबूरी इन्होंने तो ज़्यादा समझने की कोशिश करेंगे क्योंकि सियासत है जी वो ज़्यादा मजबूरी कहती है। धालीवाल साहब तुहाडा बहुत स्वागत है। जगतार संघेड़ा आम आदमी पार्टी तो है, संघेड़ा साहब तुहाडा बहुत स्वागत है। इन्हों तो दिल्ली की गल ज़्यादा लवेंगे क्योंकि पंजाब की गल तो अच्कल करती नहीं आम आदमी पार्टी। गुरप्रीत संधू कांग्रेस तो ने, तुहाडा बहुत स्वागत है। संधू साहब पता नहीं पैसे कितने तुम लाते जो मिले थे केंद्र तो, संधू साहब तुहाडा बहुत स्वागत है। मालवीर सिंह कंग भारतीय जनता पार्टी तो है, इन्होंने बहुत सियासत की है, इन्हों तो समझ की कोशिश करा कि हैप्पी सीडर लिए इन्होंने पैसे दिए कितने से लगे किन्ने हैं। कंग साहब तुहाडा बहुत स्वागत है। सब तो पहला सवाल संघेड़ा साहब तुहानू करना चाहूँगा, संघेड़ा साहब राजधानी के प्रदूषण इसलिए रौला पाया जा रहा? नहीं देखो, पंजाब की जिहड़ी पराली की समस्या आ, पहली गल तो यह अज की नहीं हैगी, नंबर दो ते एदा हल जिहड़ा आ बहुत जरूरी है। पंजाब की पराली की समस्या नहीं हैगी, सारे किसानों की पराली की समस्या। हाँ बिल्कुल बिल्कुल, वो पंजाब की समस्या ही बन जाती है ना, जो धुआं निकलता है वह तो सारियां नूं वो मतलब इनहेल करना पैंदा आ, ते वो हौली हौली आले दुआले नूं भी जांदा आ, इस करके मतलब इहदा होर ज़्यादा दूर तक गल जांदी है। सो यह जिहड़ी समस्या है इहनू बेसिकली सरकारां ने समझदियां सरकारां ने हल नहीं कीता, इस गल नूं पहचान लिया। तुहानूं तिखा कर रहे हैं, वोटां लैण वाले नहीं पता सीगा पंजाब दे किसान पराली पराली साड़दे आ, वोटा लेने नहीं पता सी, हूँ वोटा नहीं लैनिया पंजाब के किसानों जिम्मेवार ठहरा दो, नहीं किसानों ने जिम्मेवार किसी ने नहीं ठहराया। नहीं तुसी ए नहीं नहीं एक एक गल अखबारां राही भी दोष लाने की कोशिश की गई है कुछ क्वार्टर्स वालों, सरकार की गल की गई है, किसान ये दोषी नहीं है, किसान थोड़ी दोषी है, किसान को इन्ने पैसे है नहीं, किसानों ने तो पहले ही बचत नहीं घाटा पै रहा है, तो किसान इन्ना पैसा नहीं खर्च सकता पराली सांभण लई, किसानों की तो मंग रही है के 200 रुपया प्रति क्विंटल ਸਾਨੂੰ ਬੋਨਸ ਦੇ ਰਿਓ ਅਸੀਂ ਸੰਭਾਲ ਲਾਂਗੇ। ਲੀਡਰ ਖੇਤਾਂ ਚ ਜਾ ਕੇ ਪਰਾਲੀ ਸਾੜਦੇ ਰਹੇ ਕਿਸਾਨਾਂ ਦੇ ਨਾਲ, ਤਸਵੀਰਾਂ ਦਿਖਾਵਾਂ ਕਿੰਨੇ ਉਹ ਤਾਂ ਨਹੀਂ, ਚਲੋ ਉਹ ਖੈਰਾ ਸਾਹਿਬ ਇੱਕ ਰੀ ਗਏ ਸੀ, ਉਹ ਕਿਉਂ ਨਹੀਂ ਤਸਵੀਰਾਂ ਯਾਦ ਕੇਜਰੀਵਾਲ ਸਾਹਿਬ ਨੂੰ ਜੋ ਚੰਡੀਗੜ੍ਹ ਆਉਂਦੇ ਆ ਸਿਆਸਤ ਕਰਦੇ ਆ, ਉਹ ਕੋ ਤਸਵੀਰਾਂ ਕਿਉਂ ਨਹੀਂ ਯਾਦ ਕਰਦੇ ਤੁਸੀਂ? ਟੋਕਨ ਤੁਸੀਂ ਉਦੋਂ ਕਿਸਾਨਾਂ ਨਾਲ ਖੜਦੇ ਦਿਖਾਈ ਦਿੰਦੇ ਹੋ, ਹੁਣ ਤੁਸੀਂ ਕਹਿੰਦੇ ਹੋ ਹੁਣ ਵੀ ਕਿਸਾਨਾਂ ਦੇ ਨਾਲ ਅਸੀਂ ਸਰਕਾਰ ਦਾ ਵਿਰੋਧ ਕਰ ਰਹੇ ਹਾਂ, ਸਰਕਾਰ ਨੇ ਜੋ ਕਿਸਾਨਾਂ ਨੇ ਮੰਗ ਰੱਖੀ 200 ਰੁਪਿਆ ਕੁਇੰਟਲ ਬੋਨਸ ਦਿਓ, ਅਸੀਂ ਆਪੇ ਸਾਂਭਾਂਗੇ, ਸਰਕਾਰ ਨੇ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਕਿ 100 ਰੁਪਿਆ ਬੋਨਸ ਦੇ ਦਿਓ, ਇਹਦਾ ਮਤਲਬ ਸਰਕਾਰ ਮੰਨਦੀ ਹੈ ਕਿ ਕਿਸਾਨ ਆਪਣੇ ਆਪ ਨਹੀਂ ਸੰਭਾਲ ਸਕਦੇ ਪਰਾਲੀ ਨੂੰ, ਤੇ ਇਹਨਾਂ ਨੂੰ ਸਰਕਾਰਾਂ ਦੇ ਦੋ ਮੂੰਹ ਹੈ, ਦੋ ਚਿਹਰੇ ਆ ਸਰਕਾਰਾਂ ਦੇ,
ਬਿਲਕੁਲ ਦੋ ਚਿਹਰੇ ਹੈ ਨਾ, ਬਿਲਕੁਲ ਇੱਕ ਪਾਸੇ ਖੇਤਾਂ ਜਾ ਕੇ ਪਰਾਲੀ ਸਾੜੋ ਕਿਸਾਨਾਂ ਨਾਲ, ਦੂਜੇ ਪਾਸੇ ਕੋ ਕਿਸਾਨ, ਦੂਜੇ ਪਾਸੇ ਕੋ ਕਿਸਾਨ ਮਜਬੂਰ ਆ। ਕੇ ਵੀ ਜੀ ਉਹ ਟੋਕਨ ਵਿਰੋਧ ਸੀਗਾ ਸਰਕਾਰਾਂ ਦੀ ਜਿਹੜੀ ਨੀਂਦ ਖੁਲਾਉਣ ਲਈ ਕਿ ਇਹ ਕਿਸਾਨ ਨੂੰ ਸਾੜਨੀ ਪੈਣੀ ਆ ਜੇ ਤੁਸੀਂ ਨਹੀਂ ਇਹਨਾਂ ਨੂੰ ਹੱਕ ਦਿੱਤੇ। ਹਾਂਜੀ, ਤੁਹਾਨੂੰ ਪੈਸੇ ਮਿਲੇ ਕੇਂਦਰ ਤੋਂ? ਜ਼ਰੂਰ ਮਿਲੇ। ਕੀ ਕੀਤਾ ਤੁਸੀਂ? ਜੋ ਉਹਦੇ ਜਿੰਨੇ ਕੁ ਪੈਸੇ ਮਿਲੇ ਸੀ ਉਹਦੇ ਮੁਤਾਬਕ, ਜੋ ਇਸ ਵੇਲੇ ਪ੍ਰੋਬਲਮ ਕੀ ਹੈ, ਪਰਾਲੀ ਦੀ ਪ੍ਰੋਬਲਮ ਓਵਰਨਾਈਟ ਹੱਲ ਨਹੀਂ ਹੋ ਸਕਦੀ, ਕਿ ਬਥੇਰੇ 10-15-20 ਸਾਲਾਂ ਤੋਂ ਚੱਲਦੀ ਹੈ। ਇਹ ਚੱਕੀ ਕਿਉਂ ਜਾ ਰਹੀ ਹੈ? ਜ਼ਿਆਦਾ ਚੱਕੀ ਇਸ ਕਰਕੇ ਜਾ ਰਹੀ ਹੈ ਵੀ ਸਰਕਾਰ ਪੰਜਾਬ ਦੇ ਵਿੱਚ ਕਾਂਗਰਸ ਦੀ ਹੈ, 10 ਸਾਲ BJP ਦੀ ਭਾਈਵਾਲ ਸਰਕਾਰ ਸੀ, ਕੇਜਰੀਵਾਲ ਜੀ ਤਾਂ 5-7 ਸਾਲ ਪਹਿਲਾਂ ਆਏ ਆ। ਲੇਕਿਨ ਇਹਨਾਂ ਨੂੰ ਵੀ ਮੌਕਾ ਮਿਲ ਗਿਆ ਕਿ ਪੰਜਾਬ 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 ਪ੍ਰਜਾ ਦੀ ਪਰਾਲੀ ਸੜ ਗਈ, ਪੰਜਾਬ ਨੇ ਦਿੱਲੀ ਦਾ ਨਾਸ ਮਾਰਤਾ, ਵਗਦਾ ਪੁਰਾ ਹੈ, ਧੂੰਆਂ ਪਾਕਿਸਤਾਨ ਨੂੰ ਜਾ ਰਿਹਾ, ਇਹਨਾਂ ਨੂੰ ਅੱਖਾਂ ਚੜਕੀ ਜਾਂਦਾ ਉੱਥੇ। ਉਹ ਸੈਟੇਲਾਈਟ ਦੀਆਂ ਤਸਵੀਰਾਂ ਦਿਖਾ ਰਹੇ ਸੰਧੂ ਸਾਹਿਬ, ਉਹ ਸੁਣ ਲਓ ਨਾ, ਸੈਟੇਲਾਈਟ ਮੈਂ ਦਿਖਾ ਦਿੰਦਾ, ਮੈਂ ਦਿਖਾਵਾਂ ਸੈਟੇਲਾਈਟ ਦੇ ਸੈਟੇਲਾਈਟ ਗਲਤ ਦਿਖਾ ਰਹੇ ਉਹ ਯਾਰ। ਸੁਣੋ, ਸੈਟੇਲਾਈਟ ਪਿਕਚਰ ਹੁੰਦੀ ਕੀ ਹੈ? ਠੀਕ ਹੈ, ਸੈਟੇਲਾਈਟ ਪਿਕਚਰ ਦੇ ਵਿੱਚ ਇੱਕ ਪੰਜਾਬ ਦਾ ਰਕਬਾ ਅਤੇ ਹਰਿਆਣੇ ਦਾ ਰਕਬਾ ਜਿਹੜਾ ਆਲਰੇਡੀ ਕੱਟਿਆ ਜਾ ਚੁੱਕਿਆ, ਪੰਜਾਬ ਦੀ ਹੁਣ ਝੋਨੇ ਦੀ ਵਢਾਈ ਹੋ ਰਹੀ ਹੈ, ਠੀਕ ਆ, ਸਾਡੇ ਕਮਾਈਨਾਂ ਚੱਲਦੀਆਂ, ਉਹ ਪੋਕਿਟਸ ਦੇ ਵਿੱਚ ਉੱਤੋਂ ਦਿਖਦੀ ਹੈ ਵੀ ਆਹ ਦੇਖੋ ਜੀ ਇੱਥੇ 200 ਅੱਗ ਲੱਗੀ ਹੈ, ਹਰਿਆਣੇ 100 ਲੱਗੀ ਹੈ, ਅਗਰੀਡ। ਲੇਕਿਨ ਉਹਦਾ ਰਕਬਾ ਵੇਖੋ ਕਿੰਨਾ। ਦੂਜੀ ਗੱਲ, ਜਿਹੜੀ ਸਾਡੀ ਪਰਾਲੀ ਸੜਦੀ ਹੈ, 170 ਯੂਨਿਟ ਸਾਡੀ ਹੈਗੀ ਹੈ ਜਿਹੜੀ ਪੋਲਿਊਸ਼ਨ ਦਾ ਲੈਵਲ ਹੈ, 500 ਟੱਪ ਚੁੱਕਾ ਹੈ ਦਿੱਲੀ ਦੇ ਵਿੱਚ। ਸੋ 170 ਦੇ ਅਸੀਂ 500 ਰਿਪੋਰਟ ਆ, ਕੇਜਰੀਵਾਲ ਸਾਹਿਬ 400 ਕਹਿੰਦੇ ਆ। ਚਲੋ 500 ਦੀ ਹੈ ਰਿਪੋਰਟ, ਇਹ ਮੇਰੀ ਨਹੀਂ ਹੈ, ਇਹ ਉਹਨਾਂ ਦੀ ਟ੍ਰਿਬਿਊਨਲ ਦੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਪੋਲਿਊਸ਼ਨ ਦੀ। ਔਰ ਇਹਦਾ ਮਤਲਬ ਇਹ ਆ ਵੀ ਸਾਡੇ ਜੇ 170 ਦੇ 170 ਵੀ ਅਸੀਂ ਧੱਕ ਦਈਏ ਪੱਖੇ ਲਾ ਕੇ ਵੀ ਦਿੱਲੀ ਨੂੰ ਜਾ ਭਾਈ ਕੇਜਰੀਵਾਲ ਨੂੰ ਤੰਗ ਕਰ ਜਾ ਕੇ, ਤਾਂ ਵੀ 500 ਦੇ ਵਿੱਚੋਂ ਸਾਡਾ ਤਾਂ 170 ਹੀ ਸਭ। ਪਰ ਇੱਕ ਤੁਹਾਨੂੰ ਮੈਂ ਗੱਲ ਦੱਸ ਦਿਆਂ ਕਿ ਟੋਟਲ ਜਿਹੜੀ ਪੋਲਿਊਸ਼ਨ ਹੈਗੀ ਹੈ ਇਸ ਵੇਲੇ ਦਿੱਲੀ ਦੇ ਵਿੱਚ, 36% ਸਿਰਫ ਦਿੱਲੀ ਦੀ ਹੈ ਫਰੋਮ ਵਹੀਕਲਰ ਪੋਲਿਊਸ਼ਨ ਫਰੋਮ ਇੰਡਸਟਰੀਜ਼, 36 ਤੋਂ ਉੱਤੇ ਪਰਸੈਂਟ ਜਿਹੜੀ ਹੈ ਦੈਟ ਇਜ਼ ਆਫ ਦੀ NCR ਏਰੀਆ, ਠੀਕ ਹੈ ਜੀ, ਜਿਹੜਾ ਨਾਲ ਪਿੰਡ ਪੁੰਡ ਲੱਗਦੇ ਸਾਰੇ ਉੱਥੇ ਵੀ, ਬਾਕੀ ਟੋਟਲ ਜਿਹੜੀ ਐਕਚੁਲੀ ਪਰਾਲੀ ਦੇ ਸੜਨ ਦੇ ਨਾਲ ਜਾਂ ਅਡਜੋਇਨਿੰਗ ਸਟੇਟਸ ਦੇ ਵਿੱਚ ਆਉਂਦੀ ਹੈ, ਇਟ ਇਜ਼ ਓਨਲੀ 4%, ਉਹਦੇ 'ਚ UP ਵੀ ਆਉਂਦੀ ਹੈ, ਉਹਦੇ 'ਚ ਹਰਿਆਣਾ ਵੀ ਆਉਂਦਾ, ਉਹਦੇ 'ਚ ਰਾਜਸਥਾਨ ਵੀ ਆਉਂਦਾ। ਸਿਰਫ ਪਰਾਲੀ ਦਾ ਪ੍ਰਦੂਸ਼ਣ 4% ਟੋਟਲ ਦਿੱਲੀ 'ਚ 4%, ਐਂਡ ਦੈਟ ਇੰਕਲੂਡਸ ਸਮੋਗ, ਦੈਟ ਇੰਕਲੂਡਸ ਰੇਤਾ ਜਿਹੜਾ ਇਹ ਉੱਥੇ ਉੱਡਦਾ ਸਾਰਾ ਰੇਤਾ, ਜਿੰਨਾ 40 ਲੱਖ ਸੁਪਰੀਮ ਕੋਰਟ ਨੇ ਗੱਡੀਆਂ ਕਿਉਂ ਬੰਦ ਕੀਤੀਆਂ, ਬਿਕੋਜ਼ ਦੈਟ ਵਾਜ਼ ਮੋਰ ਇੰਪੋਰਟੈਂਟ। ਵਹੀਕਲਰ ਪੋਲਿਊਸ਼ਨ ਕਰਕੇ 10-10 ਸਾਲ ਪੁਰਾਣੀਆਂ, ਮੈਨੂੰ ਇਹ ਦੱਸੋ, ਇਹੀ ਇੱਕ ਮੁਲਕ ਆ ਜਿਹਦੇ 10 ਸਾਲ ਪੁਰਾਣੀ ਗੱਡੀ ਜਿਹੜੀ ਹੈ ਸੁਪਰੀਮ ਕੋਰਟ ਬੈਨ ਕਰ ਰਿਹਾ ਬਿਕੋਜ਼ ਆਫ ਪੋਲਿਊਸ਼ਨ, ਕਿਉਂਕਿ ਲੋਕ ਸੁਣਦੇ ਨਹੀਂ। ਅਦਰਵਾਈਜ਼ ਜੇ ਮੇਰੇ ਕੋਲ ਪੋਲਿਊਸ਼ਨ ਕਲੀਅਰੈਂਸ ਸਰਟੀਫਿਕੇਟ ਹੈ, ਮੇਰੀ ਭਾਵੇਂ 50 ਸਾਲ ਪੁਰਾਣੀ ਗੱਡੀ ਹੋਵੇ, ਮੇਰਾ ਡੈਮੋਕ੍ਰੈਟਿਕ ਰਾਈਟ ਹੈ ਟੂ ਯੂਜ਼ ਦੈਟ। ਲੇਕਿਨ ਅਸੀਂ ਮੰਨਦੇ ਹਾਂ ਉਸ ਚੀਜ਼ ਨੂੰ, ਦੈਟ ਸੁਪਰੀਮ ਕੋਰਟ ਹੈਜ਼ ਕਮ ਡਾਊਨ ਵੈਰੀ ਹੈਵਲੀ, ਗੁੱਡ, ਬਟ ਦੈਟ ਕਾਂਟ ਬੀ ਅ ਪਰਮਨੈਂਟ ਸੋਲੂਸ਼ਨ। ਮੈਂ ਇੱਕ ਬੜਾ ਸਿੰਪਲ ਸਵਾਲ ਕੀਤਾ ਸੀਗਾ, ਕੇਂਦਰ ਵੱਲੋਂ ਜਿਹੜੇ ਤੁਹਾਨੂੰ ਪੈਸੇ ਮਿਲੇ ਆ, ਤੁਸੀਂ ਉਹਦਾ ਸਹੀ ਜਗ੍ਹਾ ਇਸਤੇਮਾਲ ਕਰ ਦਿੱਤਾ? ਸਾਨੂੰ ਪੈਸੇ ਮਿਲੇ ਸੀ ਜੀ ਦੋ, ਮੈਂ ਨਾਲ ਇੱਕ ਸਵਾਲ ਹੋਰ ਵੀ ਕਰ ਰਿਹਾ, ਜੇ ਤੁਸੀਂ ਉਹ ਫੰਡ ਵਰਤ ਲਿਆ, ਉਹਦਾ UC ਤੁਸੀਂ ਕੇਂਦਰ ਨੂੰ ਸੌਂਪ ਦਿੱਤਾ? ਦੋ, ਬਿਲਕੁਲ ਬਿਲਕੁਲ ਐਬਸੋਲੂਟਲੀ, ਅਸੀਂ ਜਿੰਨੇ ਸਾਡੇ ਕੋਲੇ ਪੈਸੇ ਆਏ ਆ 263 ਕਰੋੜ ਰੁਪਈਆ ਸਾਨੂੰ ਨਹੀਂ ਮਿਲਿਆ ਸੀਗਾ, ਅਕਾਲੀਆਂ ਵੇਲੇ ਦਾ ਆਇਆ ਹੋਇਆ, ਠੀਕ ਹੈ, ਯੂਟੀਲਾਈਜੇਸ਼ਨ ਇਹਨਾਂ ਨੇ ਨਹੀਂ ਸੀ ਭੇਜੀ, ਇਹਨਾਂ ਨੇ ਇੱਕ ਪਟਿਆਲੇ ਇੱਕ ਐਕਸਪੈਰੀਮੈਂਟਲ ਉੱਥੇ ਰਿਸਰਚ ਜਾਂ ਖੋਲ ਕੇ ਨਾ, ਐਵੇਂ 1.5 ਪਿੰਡ ਦੇ ਵਿੱਚ। ਠੀਕ ਹੈ, ਮੈਂ ਤੁਹਾਡਾ ਸਵਾਲ ਲਿਆ ਕੰਗ ਸਾਹਿਬ, UC ਤੁਸੀਂ ਨਹੀਂ ਭੇਜਿਆ, ਪੈਸੇ ਵਰਤੇ ਨਹੀਂ ਜਾਂ ਕਿਤੇ ਹੋਰ ਲਾਤੇ? ਕਾਂਗਰਸ ਦਾ ਇਲਜ਼ਾਮ ਹੈ, ਦਾ ਜਵਾਬ ਸਪਸ਼ਟ ਸ਼ਬਦ ਸਾਡੇ ਕੋਲ ਪੈਸੇ ਆਏ ਇਹਨਾਂ ਦੇ ਥਰੂ, ਜਵਾਬ ਦੇਈ ਤੇ ਹੁਣ ਵੈਸੇ ਕਾਂਗਰਸ ਦੀ ਆ ਸਰਕਾਰ ਉਹਨਾਂ ਦੀ। ਪਹਿਲੀ ਗੱਲ ਇਹ ਹੈ KP ਜੀ, ਪਰਾਲੀ ਜਿਹੜੀ ਆ ਰਾਜਸਥਾਨ 'ਚ ਵੀ ਸੜਦੀ ਆ, ਪਰਾਲੀ ਹਰਿਆਣੇ 'ਚ ਵੀ ਸੜਦੀ ਆ, ਪਰਾਲੀ ਵੈਸਟਰਨ UP 'ਚ ਵੀ ਸੜਦੀ ਆ। ਇਹ ਕੇਜਰੀਵਾਲ ਸਾਹਿਬ ਨੂੰ ਪਤਾ ਨਹੀਂ ਕਿਹੜਾ ਧੂੰਆਂ ਦੇਖਦਾ, ਜਿਹੜਾ ਪੰਜਾਬ ਤੋਂ ਉੱਡਦਾ ਸਿੱਧਾ ਜਾ ਕੇ ਦਿੱਲੀ ਡਿੱਗਦਾ ਹੈ। ਮੈਨੂੰ ਲੱਗਦਾ ਇਹ ਡਿਸਕ੍ਰਿਮੀਨੇਸ਼ਨ ਹੈ ਪੰਜਾਬ ਦੇ ਕਿਸਾਨਾਂ ਨਾਲ। ਦੂਸਰੀ ਗੱਲ, ਇਸ ਵਾਰ ਬਹੁਤ ਹੱਦ ਤੱਕ ਪੰਜਾਬ ਦੇ ਕਿਸਾਨਾਂ ਨੇ ਪਰਾਲੀ ਸਾੜਨ 'ਤੇ ਕੰਟਰੋਲ ਕੀਤਾ, ਪ੍ਰਧਾਨ ਮੰਤਰੀ ਸਾਹਿਬ ਨੇ ਵੀ ਇਹਦਾ ਜ਼ਿਕਰ ਕੀਤਾ, ਔਰ ਹੋਇਆ ਵੀ ਹੈ ਪ੍ਰੈਕਟੀਕਲੀ। ਅਸੀਂ ਵੀ ਜਾਣਦੇ ਹਾਂ ਪੰਜਾਬ ਦੇ ਕਿਸਾਨ ਜਾਗਰੂਕ ਕਿਸਾਨ ਹੈ, ਬਹੁਤ ਹੱਦ ਤੱਕ ਉਹਨਾਂ ਨੇ ਕੰਟਰੋਲ ਕੀਤਾ, ਇੱਕ ਮੁਹਿੰਮ ਚੱਲੀ ਸਟੇਟ ਵੱਲੋਂ ਵੀ ਚੱਲੀ। ਦੂਸਰੀ ਜਿਹੜੀ ਗੱਲ ਹੈ, ਪੈਸਾ ਸੈਂਟਰ ਸਰਕਾਰ ਨੇ ਦਿੱਤਾ 263 ਕਰੋੜ ਦਾ ਜਿਹੜਾ ਜ਼ਿਕਰ ਕੀਤਾ ਹੈ, ਹੋ ਸਕਦਾ ਇਹ ਅਮਾਊਂਟ ਘੱਟ ਹੋਵੇ, ਬਿਲਕੁਲ ਇਹ ਮੈਂ ਐਗਰੀ ਕਰਦਾ, ਪਰ ਸਟੇਟ ਗੌਰਮੈਂਟ ਉਹਦੇ 'ਚ ਕੁਛ ਹੋਰ ਮਿਲਾ ਕੇ ਇਹਨੂੰ ਹੋਰ ਪਰਮਾਨੈਂਟ ਇਹਦਾ ਦਾਇਰਾ ਵਧਾ ਸਕਦੀ ਸੀ। ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜੀ ਸਮੱਸਿਆ ਇਹ ਰਾਤੋ ਰਾਤ ਠੀਕ ਨਹੀਂ ਹੋਣ ਵਾਲੀ, ਲੇਕਿਨ ਪੰਜਾਬ ਦੇ ਕਿਸਾਨਾਂ ਨੇ ਹਲੇ ਬਹੁਤ ਹੱਦ ਤੱਕ ਇਹਨੂੰ ਕੰਟਰੋਲ ਕੀਤਾ ਹੈ। ਕੇਜਰੀਵਾਲ ਸਾਹਿਬ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਦੀ ਇਮੇਜ ਤੇ ਡੈਂਟ ਪਾ ਰਹੇ ਆ, ਔਰ ਹਰਿਆਣਾ ਦੇ ਪ੍ਰਤੀ ਧਾਲੀਵਾਲ ਸਾਹਿਬ ਦਿੱਲੀ ਦੇ ਵਿੱਚ ਹੋਰ ਇੰਡਸਟਰੀ ਵੀ ਹੈਗੀ ਆ, ਗੱਡੀਆਂ ਬਹੁਤ ਚੱਲਦੀਆਂ, ਉੱਥੇ ਭੀੜ ਬੜੀ ਹੈ, ਦਿੱਲੀ ਦੇ ਵਿੱਚ ਆਪਦਾ ਪ੍ਰਦੂਸ਼ਣ ਵੀ ਬੜਾ। ਉਹਨਾਂ ਨੇ ਇੱਕ ਤਰੀਕ ਦਿੱਤੀ ਹੈ, 25 ਅਕਤੂਬਰ ਤੋਂ 20 ਨਵੰਬਰ, ਇਸ ਟਾਈਮ ਪੀਰੀਅਡ ਦੇ ਵਿੱਚ ਕਹਿੰਦੇ ਦਿੱਲੀ 'ਚ ਪ੍ਰਦੂਸ਼ਣ ਜ਼ਿਆਦਾ ਹੁੰਦਾ, ਕੇਜਰੀਵਾਲ ਸਾਹਿਬ ਦੀ ਇਸ ਗੱਲ ਨਾਲ ਖੜਿਆ ਜਾ ਸਕਦਾ ਕਿ ਨਹੀਂ ਖੜਿਆ ਜਾ ਸਕਦਾ? ਦੋ ਕਾਰਨ ਹੈਗੇ ਨੇ ਵੱਡੇ।
एक तो जी के केजरीवाल साहब कह लो या दिल्ली सरकार कह लो या दिल्ली की केंद्र सरकार कह लो वो अपना निकम्मा छपण छपाने वास्ते पराली नू जिम्मे पराली साड़ नू जिम्मेवार ठहरा रही है। ठीक है, मैं इस तत्थ नाल बिल्कुल ही सहमत नहीं। वो क्यों नहीं सहमत? कोई भी केंद्र सरकार जिहड़ा उहदा पोल्यूशन मंत्री है बीजेपी का, केजरीवाल का कोई मंत्री या केजरीवाल खुद पढ़े लिखे बंदे ने आई आई टी चो है ग्रेजुएट जां कोई होर ही इंडिया का कोई भी साइंसदान ये प्रूव कर दे कि उहदे कोई साइंटिफिक स्टडी है जिहड़ी ये प्रूव कर दे कि पंजाब का धुआं उड़ के दिल्ली जा सकता है। जे कोई इस तरह की साइंटिफिक स्टडी है नहीं जिहड़ी कि प्रूव करती हो इत्थों तू उड़ के दिल्ली जा सकता है तां जे वो फिर किस धार दे कह रहे हैं कल्लियां गल्लां? ये पढ़िया लिखा का युग है, ये युग इस तरह का कोई अनपढ़ा युग तो है नहीं। तुहाडे कोल किहड़ी स्टडी है दसो, साइंटिफिक शो करो कि इत्थों तू उड़िया वो दिल्ली चलिया गया ज हरियाणे जो तू उड़िया वो दिल्ली चलिया गया। मेरा एक सवाल है, जो किसान ये गल कहता है कि जे असी इत्थे पराली साड़ दें ਸਾਡੇ ਵੀ ਬੱਚਿਆਂ ਤੋਂ ਅਸਰ ਪਊਗਾ, ਸਾਡੇ ਵੀ ਪਊਗਾ, ਇੱਥੇ ਵੀ ਪ੍ਰਦੂਸ਼ਣ ਦਾ ਲੈਵਲ ਵਧੂਗਾ, ਕੱਲਾ ਦਿੱਲੀ ਜਾ ਕੇ ਕਿਉਂ ਵੱਧਦਾ? ਪਹਿਲੀ ਗੱਲ ਤਾਂ ਇਹ ਹੈਗੀ ਕਿ ਕਹਿੰਦਾ ਕੋਈ ਸਾਇੰਟਿਫਿਕ ਸਟੱਡੀ ਹੈ ਨਹੀਂ, ਇਸ ਕਰਕੇ ਜਿਹੜਾ ਇਹ ਗੱਲਾਂ ਕਰ ਰਹੇ ਨੇ ਸਿਆਸਤਦਾਨ ਜਿਹੜੀ ਵੀ ਗੱਲਾਂ ਕਰ ਰਹੇ ਨੇ ਉਹ ਨਿਰਧਾਰ ਗੱਲਾਂ ਕਰਦੇ ਨੇ, ਜਾਂ ਤਾਂ ਉਹ ਸਾਇੰਟਿਫਿਕ ਸਟੱਡੀ ਬੇਸਲੈਸ ਹੈ ਸਾਰਾ ਕੁਛ, ਹੈ ਨਾ। ਮੈਂ ਤੁਸੀਂ ਐਸ ਕਰੋ, ਇਸ ਵਾਰੀ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਬਣਿਆ ਡਾਕਟਰ ਮਰਵਾਹਾ, ਉਹ ਬਹੁਤ ਹੀ ਸਿਆਣਾ ਬੰਦਾ ਹੈਗਾ, ਬਹੁਤ ਹੀ ਸੁਲਝਿਆ ਹੋਇਆ ਸਾਇੰਸਦਾਨ ਹੈਗਾ, ਉਹਦਾ ਦੁਨੀਆ ਭਰ ਵਿੱਚ ਨਾਂ ਹੈਗਾ ਆਪਣੇ ਫੀਲਡ ਵਿੱਚ ਬਾਇਓਟੈਕਨੋਲੋਜੀ ਵਿੱਚ। ਤੁਸੀਂ ਉਹਨਾਂ ਨੇ ਹੁਣ ਇੱਕ ਸਟੱਡੀ ਆਰਡਰ ਕੀਤੀ ਹੈ ਥੋੜ੍ਹੇ ਦਿਨ ਪਹਿਲਾਂ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਇੰਡੀਆ ਦਾ ਵੱਡਾ ਰਿਸਰਚ ਇੰਸਟੀਚਿਊਟ ਹੈ ਉਹਨੂੰ ਇੰਗੇਜ ਕੀਤਾ ਹੈ ਇਹ ਦੱਸਣ ਵਾਸਤੇ ਕਿ ਸਟੱਡੀ ਕਰੋ ਕਿ ਕੀ ਇੱਥੋਂ ਤੂੰ ਆ ਜਾ ਸਕਦਾ ਉੱਥੇ। ਉਹਨਾਂ ਦੇ ਡਾਕਟਰ ਮਾਰਵਾ ਦੇ ਸਾਰੇ ਦਾਅਵਿਆਂ ਨੂੰ ਖਾਰਜ ਕਰ ਦਿੱਤਾ ਕੇਜਰੀਵਾਲ ਨੇ, ਜੋ ਮਰਜ਼ੀ ਕਰ ਜਾਣ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਡਾਕਟਰ ਮੈਂ ਇੱਕ ਵਾਰ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗਾ। ਪਰਾਲੀ ਤੋਂ ਬਾਅਦ ਦੀਵਾਲੀ ਵੀ ਆਉਂਦੀ ਹੈਗੀ ਆ, ਉਹ ਇਸੇ ਪੀਰੀਅਡ ਦੇ ਵਿੱਚ ਆਉਂਦੀ ਆ ਜਿਹਦਾ ਜ਼ਿਕਰ ਕੇਜਰੀਵਾਲ ਸਾਹਿਬ ਕਰਦੇ ਪਏ ਆ। ਇਸ ਦੀਵਾਲੀ ਦੇ ਵਿਚਾਲੇ ਇਹ ਪ੍ਰਦੂਸ਼ਣ ਦਾ ਲੈਵਲ ਆ ਜਿਹੜਾ ਵਾਧਾ ਪਿਆ। ਸਵਾਲ ਬਹੁਤ ਮਹੱਤਵਪੂਰਨ ਹੈ, ਉਹ ਸਵਾਲ ਹੈ ਜਿਹੜਾ ਉਸ ਨੂੰ ਐਡਰੈਸ ਕਿਉਂ ਨਹੀਂ ਕੀਤਾ ਜਾ ਰਿਹਾ ਕਿ ਪ੍ਰਦੂਸ਼ਣ ਲਈ ਇਕੱਲੇ ਕਿਸਾਨ ਜਾਂ ਇਕੱਲੀ ਪਰਾਲੀ ਜ਼ਿੰਮੇਵਾਰ ਨਹੀਂ ਹੈ, ਕਿ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ, ਹੋਰ ਜਿਹੜੀ ਸਨਅਤ ਹੈਗੀ ਆ, ਹੋਰ ਸਾਡੀਆਂ ਯੂਨਿਟਸ ਹੈਗੀਆਂ, ਉਹਨਾਂ 'ਤੇ ਕਿਉਂ ਨਹੀਂ ਲਗਾਮ ਕੱਸੀ ਜਾ ਰਹੀ? ਕਦੇ ਪਟਾਕੇ ਬਿਲਕੁਲ ਬੰਦ ਕਰਕੇ ਹਵਾ ਚੈੱਕ ਕੀਤੀ ਹੈ ਕੇਜਰੀਵਾਲ ਸਾਹਿਬ ਨੇ? ਤਾਂ ਵਾਪਸ ਆ ਕੇ ਸਵਾਲ ਪੁੱਛਾਂਗੇ ਜ਼ਰੂਰ। ਦੀਵਾਲੀ ਤੋਂ ਪਹਿਲਾਂ ਪੰਜਾਬ ਹਰਿਆਣਾ ਦੀ ਪਰਾਲੀ ਅਤੇ ਦਿੱਲੀ ਕਿਹੜੇ ਸਿਆਸੀ ਦੀ ਵਿਚਕਾਰ ਰਹੀ ਹੈ? ਸਰਬਜੀਤ ਧਾਲੀਵਾਲ ਸਾਹਿਬ, ਤੁਸੀਂ ਆਪਣੀ ਗੱਲ ਪੂਰੀ ਕਰ ਲਓ, ਨਾਲ ਮੇਰਾ ਇੱਕ ਸਵਾਲ ਵੀ ਲੈ ਲਓ। ਜਦੋਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਵੱਧਦਾ ਉਦੋਂ ਹੀ ਕਿਉਂ ਰੌਲਾ ਪੈਂਦਾ? ਅਸੀਂ ਇਨਵਾਇਰਮੈਂਟ ਦੇ ਇੰਨੇ ਪਲਾਨ ਬਣਾਉਂਦੇ ਹਾਂ, ਉਸ ਤੋਂ ਬਾਵਜੂਦ ਇੱਕ ਰਿਪੋਰਟ ਆਉਂਦੀ ਹੈ ਦੁਨੀਆ ਦੇ ਵਿੱਚ ਸਾਡੇ ਸ਼ਹਿਰ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਹੈ, ਅਸੀਂ ਇਕੱਲਾ ਦਿੱਲੀ ਦਾ ਰੌਲਾ ਪਾਈ ਜਾਵਾਂਗੇ? ਆਲੋ ਦਿੱਲੀ ਸਮਝਦੇ ਆ ਕਿ ਬੰਦੇ ਉੱਥੇ ਹੀ ਵੱਸਦੇ ਆ, ਬਾਕੀ ਥਾਵਾਂ 'ਤੇ ਬੰਦੇ ਵੱਸਦੇ ਨਹੀਂ। ਇਹ ਦਿੱਲੀ ਦਾ ਇੱਕ ਐਟੀਚਿਊਡ ਹੈ, ਤੁਸੀਂ ਲਿਟਰੇਚਰ ਪੜ੍ਹ ਲਓ, ਉਹਦੇ 'ਚ ਹਮੇਸ਼ਾ ਦਿੱਲੀ ਦਾ ਜਦੋਂ ਵੀ ਜ਼ਿਕਰ ਆਉਂਦਾ ਹੈਗਾ ਤਾਂ ਦਿੱਲੀ ਦਾ ਜ਼ਿਕਰ ਇੱਕ ਐਰੋਗੈਂਸ ਦੇ ਨਾਲ ਜੁੜਿਆ ਹੋਇਆ ਹੈ, ਉੱਥੋਂ ਦੀ ਜਿਹੜੀ ਪਾਵਰ ਪੋਲੀਟਿਕਸ ਹੈ ਉਹਦੇ ਨਾਲ ਜੁੜਿਆ ਹੋਇਆ ਹੈ, ਅਤੇ ਉਹ ਇੱਕ ਬੜਾ ਮੰਦਭਾਗਾ ਹੈਗਾ ਦੇਸ਼ ਵਿੱਚ ਪੋਲਿਊਸ਼ਨ ਜਿਹੜੀ ਹੈਗੀ। ਪਰ ਜਿਹੜੇ ਭਾਈ ਸਾਹਿਬ ਕਹਿ ਰਹੇ, ਸੰਧੂ ਸਾਹਿਬ ਕਹਿ ਰਹੇ ਸੀ ਵੀ ਸਾਡੀ ਜਿਹੜੀ ਹੁਣ ਪੰਜਾਬ 'ਚ ਪੋਲਿਊਸ਼ਨ ਲੈਵਲ ਹੈ ਉਹ 125 ਤੋਂ ਲੈ ਕੇ 175 ਤੱਕ ਚੱਲ ਰਿਹਾ, ਠੀਕ ਹੈ ਨਾ। ਦਿੱਲੀ ਵੀ ਜਿਹੜਾ ਚੱਲ ਰਿਹਾ ਉਹ 400 ਤੋਂ ਉੱਪਰ ਰੇਂਜ ਚੱਲ ਰਹੀ ਹੈ, ਮਤਲਬ 400 ਕਿਤੇ 25 ਹੈ, ਕਿਤੇ 75 ਹੈ, ਕਿਤੇ ਉਹ ਏਰੀਆ ਟੂ ਏਰੀਆ ਵੇਰੀ ਕਰਦਾ ਉੱਥੇ, ਮਤਲਬ ਨਾ ਕਿਸੇ ਏਰੀਏ 'ਚ ਵੱਧ ਹੈ, ਕਿਸੇ ਏਰੀਏ 'ਚ ਘੱਟ ਹੈਗਾ। ਹੁਣ ਜਦੋਂ ਟੈਂਪਰੇਚਰ ਫਾਲ ਆਉਂਦਾ, ਜਦੋਂ ਟੈਂਪਰੇਚਰ ਮਤਲਬ ਕਹਿੰਦਾ ਲੋਅ ਹੁੰਦਾ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਧੂੰਆਂ ਜਿਹੜਾ ਹੈਗਾ, ਖਾਸ ਕਰਕੇ ਕਾਰਾਂ ਦਾ ਧੂੰਆਂ, ਜਿਹੜਾ ਗੱਡੀਆਂ ਦਾ ਧੂੰਆਂ, ਜਾਂ ਜਿਹੜੀ ਦੂਸਰੀ ਪੋਲਿਊਸ਼ਨ ਹੈ ਉਹ ਥੱਲੇ ਨੂੰ ਬੈਠਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਇੱਕ ਫੋਗ ਬਣ ਜਾਂਦੀ ਹੈ, ਜਿਹੜੀ ਸਮੋਗ ਬਣਦੀ ਹੈ। ਸਮੋਗ ਦਾ ਮਤਲਬ ਹੈ ਕਿ ਫੋਗ ਪਲੱਸ ਸਮੋਕ, ਹੈ ਨਾ, ਦੋ ਚੀਜ਼ਾਂ ਹੈਗੀਆਂ ਨੇ, ਦੋ ਚੀਜ਼ਾਂ ਦਾ ਇਕੱਠੇ ਹੋਣ ਨੂੰ ਅਸੀਂ ਇੰਗਲਿਸ਼ ਦਾ ਇੱਕ ਸ਼ਬਦ ਬਣ ਗਿਆ ਸਮੋਗ, ਫੋਗ ਪਲੱਸ ਸਮੋਕ, ਉਹ ਥੱਲੇ ਜਦੋਂ ਬੈਠੀ ਸ਼ੁਰੂ ਕਰ ਦਿੰਦੀ ਹੈ ਪੰਜਾਬ ਦੇ ਸ਼ਬਦ ਦਾ ਰੋਗ। ਹਾਂ, ਉਦੋਂ ਬਾਅਦ ਰੋਗ ਤਾਂ ਦਿੱਲੀ ਵਿੱਚ ਤੁਹਾਨੂੰ ਪਤਾ ਵੀ ਦਿੱਲੀ ਵਿੱਚ ਡਿਸੀਜਨ ਮੇਕਰ ਵੀ ਬਹੁਤ ਬੈਠੇ ਨੇ, ਕੋਈ ਇਹੋ ਜਿਹੇ ਲੋਕ ਵੀ ਬੈਠੇ ਆ ਲੀਟ ਦੇ ਜਿਹੜੇ ਕਹਿੰਦੇ ਆ ਕਿ ਸਾਨੂੰ ਇਹ ਪਰੇਸ਼ਾਨ ਕਰਦੇ ਆ ਧੁੰਦ, ਉਹ ਫਿਰ ਦੂਸਰੀਆਂ ਸਟੇਟਾਂ ਨੂੰ, ਪੰਜਾਬ ਨੂੰ, ਹਰਿਆਣੇ ਨੂੰ, ਯੂਪੀ ਨੂੰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਨੇ। ਪਹਿਲਾਂ ਤਾਂ ਉਹਨਾਂ ਨੂੰ ਇਹ ਦੱਸ ਕੇ ਦਿੱਲੀ ਦੇ ਲੋਕਾਂ ਨੂੰ ਆ ਕੇ ਉਹਨਾਂ ਦੀ ਟੀਮ ਬਣਾਉਣਾ ਚਾਹੀਦਾ, ਮੇਰਾ ਖਿਆਲ ਇੱਥੇ ਕੇਂਦਰ ਸਰਕਾਰ ਦੀ, ਈਵਨ ਹਾਈ ਕੋਰਟ ਜਿਹੜੀ ਸੁਪਰੀਮ ਕੋਰਟ ਆ ਉੱਥੋਂ ਦਿੱਲੀ ਦੀ, ਉਹਨੂੰ ਸੁਪਰੀਮ ਕੋਰਟ ਨੂੰ ਵੀ ਚਾਹੀਦਾ ਕਿ ਕੋਈ ਇਹੋ ਜਿਹਾ ਇੱਕ ਕਮਿਸ਼ਨ ਬਣਾਵੇ ਵਕੀਲਾਂ ਦਾ, ਉਹ ਆ ਕੇ ਪਹਿਲਾਂ ਪੰਜਾਬ ਦਾ ਪੋਲਿਊਸ਼ਨ ਲੈਵਲ ਦਾ ਸਟੱਡੀ ਕਰੇ ਕਿ ਇਸ ਵੇਲੇ ਪੰਜਾਬ 'ਚ ਪੋਲਿਊਸ਼ਨ ਲੈਵਲ ਕੀ ਚੱਲ ਰਿਹਾ, ਹਰਿਆਣੇ ਵਿੱਚ ਹਵਾ ਦਾ ਰੁੱਖ ਵੀ ਦੇਖੋ, ਹਵਾ ਦਾ ਰੁੱਖ ਵੀ ਦੇਖੋ, ਹਰਿਆਣੇ 'ਚ ਪੋਲਿਊਸ਼ਨ ਲੈਵਲ ਕੀ ਚੱਲ ਰਿਹਾ, ਪਿਛਲੇ ਦਿਨਾਂ ਤੋਂ ਕਿੰਨੇ ਦਿਨਾਂ ਤੋਂ ਪਿੱਛੋਂ ਚੱਲੀ ਨਹੀਂ ਹੈਗੀ, ਮਤਲਬ ਵੈਸਟਰਨਲੀ ਵਿੰਡਜ਼ ਚੱਲੀਆਂ ਨਹੀਂ ਹੈਗੀਆਂ ਜਿਹੜੀਆਂ ਕਿ ਉੱਥੇ ਧੂੰਆਂ ਲੈ ਕੇ ਜਾ ਸਕਦੀਆਂ ਨੇ ਦਿੱਲੀ ਵੱਲ, ਜਿਹੜੀ ਧੂੰ ਆਪਣੀ ਹਵਾ ਚੱਲਦੀ ਸੀ ਉਹ ਪੂਰਾ ਚੱਲ ਰਿਹਾ ਸੀਗਾ, ਪੂਰੇ ਕਰ ਪੂਰਾ
ਤਾਂ ਲੈ ਕੇ ਨਹੀਂ ਜਾਂਦਾ ਉੱਧਰ। ਇਹਦਾ ਜੇ ਪੋਲਿਊਸ਼ਨ ਪਾਕਿਸਤਾਨ ਨੂੰ ਬਲੇਮ ਕਰਨਾ ਚਾਹੀਦਾ, ਜੇ ਪੰਜਾਬ ਨੂੰ ਬਲੇਮ ਕਰੇ ਕੋਈ ਤਾਂ ਪਾਕਿਸਤਾਨ ਹੈਗਾ, ਪਾਕਿਸਤਾਨ ਸਾਨੂੰ ਬਲੇਮ ਕਰ ਸਕਦਾ ਕਿ ਸਾਡੇ ਧੂੰਆਂ ਆ ਰਿਹਾ, ਉੱਧਰ ਧੂੰਆਂ ਜਾ ਸਕਦਾ, ਪਰ ਦਿੱਲੀ ਵੱਲ ਤਾਂ ਧੂੰਆਂ ਜਾ ਹੀ ਨਹੀਂ ਰਿਹਾ। ਬਾਕੀ ਜਿਹੜੀ ਵਿੰਡ ਸਪੀਡ ਹੈ ਇਸ ਵੇਲੇ ਤੁਸੀਂ ਦੇਖੋ, ਵਿੰਡ ਸਪੀਡ ਆਲਮੋਸਟ 0 to 10% ਤੱਕ ਹੈ, ਵਿੰਡ ਸਪੀਡ ਬਹੁਤ ਘੱਟ ਹੈ। ਇਹ ਵਿੰਡ ਸਪੀਡ ਜੇ ਕੋਈ 50 ਦੇ ਆਸ ਪਾਸ ਹੋਵੇ ਜਾਂ 60 ਦੇ ਆਸ ਪਾਸ ਹੋਵੇ ਤਾਂ ਇਹ ਧੂੰਆਂ ਜਾ ਕੇ ਉੱਥੇ ਪੋਲਿਊਸ਼ਨ ਕਰ ਸਕਦਾ ਹੈਗਾ। ਇਹ ਤਾਂ ਵੈਸੇ ਹੀ ਵੈਪੋਰੇਟ ਹੋ ਜਾਂਦਾ ਰਾਹ ਦੇ ਜਾ ਜਾਂਦਾ। ਸੋ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਬੰਦੇ ਜਿਹੜੇ ਸਾਧਦਾਨ ਹੈਗੇ ਨੇ, ਇਹ ਪੰਜਾਬ ਨੂੰ ਵੈਸੇ ਹੀ ਜਾਣ ਬੁੱਝ ਕੇ ਕਹਿੰਦਾ ਇੱਕ ਨਿਸ਼ਾਨਾ ਬਣਾ ਰਹੇ ਨੇ, ਪੰਜਾਬ ਡਿਫੇਮ ਕਰ ਰਹੇ ਨੇ। ਹਰੇਕ ਗੱਲ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਆਪਣੇ ਸਿਰੋਂ ਅਸਲ ਵਿੱਚ ਆਪਣੇ ਗਲੋਂ ਪੰਜਾਲੀ ਲਾਉਣ ਦਾ ਤਰੀਕਾ ਹੈ, ਆਪਣੇ ਗਲੋਂ ਗੁਲਾਮੇ ਚੋਂ ਇੱਕ ਗੱਲ ਮਤਲਬ ਆਪਣਾ ਦੋਸ਼ ਦੂਜਿਆਂ ਦੇ ਸਿਰ ਮਾਣਨਾ ਜਿਹੜਾ ਹੈਗਾ ਨਾ ਉਹ ਸੌਖਾ ਕੰਮ ਹੈ। ਜਗਤਾਰ ਸਿੰਘ ਨੇੜਾ ਸਾਹਿਬ, ਇੱਕ ਪੰਜਾਬੀ ਹੋਣ ਦੇ ਨਾਤੇ ਦੁੱਖ ਹੁੰਦਾ ਜਦੋਂ ਪੋਲੀਟੀਕਲੀ ਪੰਜਾਬ ਨੂੰ ਡੀਫੇਮ ਕੀਤਾ ਜਾਵੇ। ਟੈਕਨੀਕਲੀ ਤੁਸੀਂ ਸਮਝਦੇ ਹੋ, ਤੁਸੀਂ ਸਰਕਾਰੀ ਅਦਾਰੇ 'ਚ ਕੰਮ ਕਰ ਚੁੱਕੇ ਹੋ ਸੰਗੇੜਾ ਸਾਹਿਬ, ਦਿਲ 'ਤੇ ਹੱਥ ਰੱਖ ਕੇ ਕਹੀਓ, ਇਕੱਲਾ ਪੰਜਾਬ ਦਿੱਲੀ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਹੈ ਜਾਂ ਦਿੱਲੀ ਦਾ ਆਪਦਾ ਪ੍ਰਦੂਸ਼ਣ? ਬਿਲਕੁਲ ਨਹੀਂ ਹੈਗਾ, ਇਹ 'ਚ ਦਿਲ 'ਤੇ ਹੱਥ ਰੱਖਣ ਦੀ ਕਿਹੜੀ ਗੱਲ ਹੈ? ਸੱਚ ਬੋਲਣ ਦੀ ਸ਼ੁਰੂ ਤੋਂ ਆਦਤ ਹੈ, ਸੱਚ ਬੋਲਦੇ ਹਾਂ। ਕੇਜਰੀਵਾਲ ਸਾਹਿਬ ਝੂਠ ਬੋਲ ਕੇ ਕਹਿੰਦਾ ਫਿਰ, ਕੇਜਰੀਵਾਲ ਸਾਹਿਬ ਝੂਠ ਬੋਲ ਕੇ ਕਹਿੰਦਾ ਫਿਰ ਇੱਥੇ, ਮੈਨੂੰ ਲੈਟ ਮੀ ਸਪੀਕ, ਇਹਦਾ ਯੈਸ ਨੋ 'ਚ ਜਵਾਬ ਨਹੀਂ ਹੈਗਾ। ਕੇਜਰੀਵਾਲ ਸਾਹਿਬ ਨੇ ਜਿਹੜੀ ਪੋਲੂਸ਼ਨ ਦੀ ਗੱਲ ਕੀਤੀ ਹੈ, ਮੈਨੂੰ ਤੁਸੀਂ ਕੇਪੀ ਸਿੰਘ ਜੀ ਇੱਕ ਇਹ ਗੱਲ ਦੱਸੋ ਵੀ ਪੰਜਾਬ 'ਚ ਜਿਹੜੀ ਪਰਾਲੀ ਸੜਦੀ ਹੈ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ ਹੈ? ਬਿਲਕੁਲ ਠੀਕ ਹੈ, ਮੈਂ ਤੁਹਾਡੇ ਨਾਲ ਹਾਂ, ਮੈਂ ਤੁਹਾਡੇ ਨਾਲ ਨਾਲ ਸਭ ਤੋਂ ਪਹਿਲਾਂ ਕਿਸਾਨ ਦਾ ਖੇਤ ਸੜਦਾ, ਫਿਰ ਉਹਦੇ ਬੱਚੇ ਸਾਹ ਲੈਂਦੇ ਉਹਦੇ ਨਾਲ ਬਿਮਾਰ ਹੁੰਦੇ ਆ, ਕਿਸਾਨ ਦੀ ਪਤਨੀ ਸਾਹ ਲੈਂਦੀ ਹੈ ਬਿਮਾਰ ਹੁੰਦੀ, ਕਿਸਾਨ ਖੁਦ ਬਿਮਾਰ ਹੁੰਦਾ ਆ, ਫਿਰ ਅਸੀਂ ਕਿਉਂ ਸਾੜਦੇ ਹਾਂ? ਮੈਂ ਵੀ ਕਿਸਾਨੀ ਪਰਿਵਾਰ ਨੂੰ ਬਿਲੋਂਗ ਕਰਦਾ ਹਾਂ, ਕਿਉਂਕਿ ਸਾਡੇ ਕੋਲ ਪਰਾਲੀ ਸਾਂਭਣ ਲਈ, ਪਰਾਲੀ ਨੂੰ ਇੱਕ ਉੱਥੋਂ ਬਿਨਾਂ ਸਾੜਨ ਤੋਂ ਚਾਰਾ ਕੋਈ ਪੈਸੇ ਲੱਗ ਗਿਆ ਨਾ, ਪਰਾਲੀ ਦਾ ਪੱਕਾ ਹੱਲ ਲੱਭੋ, ਸਿਆਸਤ ਨਾ ਕਰੋ। ਹਾਂ ਬਿਲਕੁਲ, ਇਹੀ ਕਹਿ ਰਹੇ ਹਾਂ। ਕੇਜਰੀਵਾਲ ਸਾਹਿਬ ਨੇ ਸਰਕਾਰਾਂ ਨੂੰ ਕਿਹਾ ਆ ਵੀ ਹੱਲ ਕਰੋ, ਕਿਸਾਨਾਂ ਦੀ ਮਦਦ ਕਰੋ ਇਹਨੂੰ ਸਾਂਭਣ ਲਈ। ਕੇਜਰੀਵਾਲ ਸਾਹਿਬ ਇਹ ਨਹੀਂ ਨਾ ਕਹਿੰਦੇ, ਕੇਜਰੀਵਾਲ ਸਾਹਿਬ ਨਾਲ ਇਹ ਕਹਿੰਦੇ ਆ ਦਿੱਲੀ ਦੇ ਵਿੱਚ ਪ੍ਰਦੂਸ਼ਣ ਪੰਜਾਬ ਨੇ ਕੀਤਾ। ਮੈਂ ਦੱਸਦਾ, ਮੈਂ ਉਹਦੇ ਬਾਰੇ ਦੱਸਦਾ, ਦਿੱਲੀ 'ਚ ਪਹਿਲਾਂ ਹੀ ਬਹੁਤ ਪ੍ਰਦੂਸ਼ਣ ਹੈ, ਤੁਸੀਂ ਮੇਰੀ ਗੱਲ ਵੀ ਪੰਜਾਬ ਨੇ ਤਾਂ ਨਹੀਂ ਕੀਤਾ ਨਾ, ਦਿੱਲੀ ਇਹ ਪੰਜਾਬ ਨੇ ਕੀਤਾ। ਪੰਜਾਬ ਵਿੱਚੋਂ ਵੀ ਧੂੰਆਂ ਚੱਲ ਜਾਂਦਾ ਹੋਊਗਾ, ਉਹ ਸਾਰਿਆਂ ਪਾਸੇ ਜਾਂਦਾ ਹੋਊਗਾ, ਹਰਿਆਣੇ ਦੀ ਗੱਲ ਕਹਿਣੀ। ਦੇਖੋ ਗੱਲ ਸੁਣੋ, ਉਹ ਚਤਾਲੀਆ ਸਾਹਿਬ ਨੇ ਕਲੀਅਰ ਕਰ ਦਿੱਤਾ, ਟੈਕਨੀਕਲੀ ਤੁਸੀਂ ਇਸ ਗੱਲ ਨਾਲ ਖੜੇ ਹੋ ਕਿ ਨਹੀਂ ਖੜੇ? ਮੈਂ ਟੈਕਨੀਕਲੀ ਸਵਾਲ ਕਰ ਰਿਹਾ, ਪੋਲੀਟੀਕਲੀ ਸਵਾਲ ਨਹੀਂ ਕਰ ਰਿਹਾ। ਮੈਂ ਪੰਜਾਬ ਦੇ ਕਿਸਾਨ ਦੇ ਨਾਲ ਖੜਾ, ਪੰਜਾਬ ਦੇ ਨਾਲ ਖੜਾ, ਮੈਂ ਪੰਜਾਬ ਸਰਕਾਰ ਦੇ ਹੱਕ 'ਚ ਨਹੀਂ ਹੈਗਾ। ਬਿਲਕੁਲ ਠੀਕ ਹੈ, ਕਿਸਾਨਾਂ ਦੀ ਬਿਲਕੁਲ ਠੀਕ ਹੈ, ਤੁਹਾਡੇ ਹੱਕ ਵਿੱਚ ਖੜਨਾ ਬਣਦਾ ਵੀ ਨਹੀਂ ਗੁਰਪ੍ਰੀਤ ਸੰਧੂ, ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਦੇ ਹੱਕ ਵਿੱਚ ਵੀ ਖੜਨਾ ਨਹੀਂ ਬਣਦਾ, ਕਿਉਂਕਿ ਤੁਸੀਂ ਪਰਾਲੀ ਦਾ ਪੱਕਾ ਹੱਲ ਲੱਭਿਆ ਨਹੀਂ। ਬਿਲਕੁਲ ਠੀਕ ਹੈ, ਹੁਣ ਮੈਂ ਜਵਾਬ ਦੇ ਦਿਆਂ। ਬਿਲਕੁਲ ਬੋਲੋ। ਦਿੱਲੀ ਦੇ ਵਿੱਚ ਪੋਲਿਊਸ਼ਨ ਅੱਜ ਨਵੀਂ ਨਹੀਂ, ਜਦੋਂ ਦੀ ਕੇਜਰੀਵਾਲ ਸਰਕਾਰ ਬਣੀ ਹੈ ਇਹਨੇ ਪਾਇਆ ਰੌਲਾ ਜੀ, ਮਰ ਗਏ ਸਡਨਲੀ ਓਵਰ ਐਕਟਿਵ ਹੋ ਗਏ। ਫਿਰ ਇਹਨੇ ਕੀ ਕੀਤਾ ਜੀ, ਨਵਾਂ ਫਾਰਮੂਲਾ, ਇੱਕ ਗਿਰਗਟ ਹੁੰਦੀ ਹੈ ਨਾ ਗਿਰਗਟ, ਉਹ ਰੰਗ ਮੌਸਮ ਦੇ ਹਿਸਾਬ ਨਾਲ ਬਦਲਦੀ ਰਹਿੰਦੀ ਹੈ। ਬੀਜੇਪੀ ਵਾਲਿਆਂ ਨੇ ਪਹਿਲਾਂ ਰੌਲਾ ਪਾਇਆ ਸੀ, ਪੈਟਰੋਲ ਦੀਆਂ ਕੀਮਤਾਂ ਕਿਉਂ ਚੜ ਰਹੀਆਂ, ਰੁਪਈਆ ਕਿਉਂ ਡਿੱਗ ਰਿਹਾ, ਫਲਾਨਾ ਕਿਉਂ ਹੋ ਰਿਹਾ ਧਮਕਾ, ਇਹ ਇਹਨਾਂ ਦੇ ਬਿਆਨ ਨੇ, ਅਰੁਣ ਜੇਟਲੀ ਦੇ, ਸਮ੍ਰਿਤੀ ਇਰਾਨੀ ਦੇ, ਰਾਜਨਾਥ ਸਿੰਘ ਦੇ ਅਤੇ ਪ੍ਰਾਈਮ ਮਿਨਿਸਟਰ ਦੇ। ਹੁਣ ਰੁਪਈਆ ਜਮਾਂ ਹੀ ਡਿੱਗ ਪਿਆ, ਹੁਣ ਬੋਲਦੇ ਨਹੀਂ। ਐਵੇਂ ਕੇਜਰੀਵਾਲ ਹੈ, ਕਹਿੰਦਾ ਜੀ ਅਸੀਂ ਨੰਬਰ ਜਿਹੜੇ ਆ ਆਡ ਈਵਨ ਕਰਕੇ ਗੱਡੀਆਂ ਚਲਾਵਾਂਗੇ, ਕਿਉਂਕਿ ਗੱਡੀਆਂ ਦਾ ਹੀ ਅਗਰੀਡ ਦੈਨ ਕਿ ਗੱਡੀਆਂ ਦਾ ਪੋਲਿਊਸ਼ਨ ਜ਼ਿਆਦਾ, ਅਤੇ ਆਲਟਰਨੇਟ ਕਰਤੇ, ਫੇਲ ਹੋ ਗਿਆ, ਛੱਡਤਾ ਉਹ ਪਤਾ ਨਹੀਂ ਕਿੱਥੇ ਦੱਬਿਆ ਹੋਇਆ। ਉਸ ਤੋਂ ਬਾਅਦ ਉਹ ਸੁਪਰੀਮ ਕੋਰਟ ਨੇ ਅਲਾਓ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਵੇਖਿਆ ਵੀ ਹੁਣ ਸਾਰੇ ਪਾਸਿਓਂ ਗੱਲ ਵਿਗੜਦੀ ਜਾਂਦੀ ਹੈ। ਦੋ ਚੀਜ਼ਾਂ ਦੇ ਉੱਤੇ ਇਹਨਾਂ ਨੇ ਕੰਮ ਸ਼ੁਰੂ ਕਰਤਾ, ਇੱਕ ਐਜੂਕੇਸ਼ਨ ਦਾ ਅਤੇ ਇੱਕ ਹੈਲਥ ਦਾ, ਵੀ ਇੱਕ ਲੋਕਾਂ ਨੂੰ ਵਿਖਾਉਣ ਨੂੰ ਕੁਛ ਤਾਂ ਕਰੀਏ, 5 ਸਾਲ ਟੱਪ ਜਾਣੇ ਆ, ਚਲੋ ਕੁਛ ਕੁਛ ਹਿੱਸਿਆਂ ਦੇ ਵਿੱਚ ਕੀਤਾ ਅਕਨੋਲੇਜ। ਜਿੱਥੋਂ ਤੱਕ ਪੰਜਾਬ ਦੇ ਕਿਸਾਨ ਅਤੇ ਕਿਸਾਨੀ ਅਤੇ ਪੰਜਾਬ ਸਰਕਾਰ ਦਾ ਤਾਲੁਕ ਹੈ ਕਿ ਪੋਲਿਊਸ਼ਨ ਅਸੀਂ ਕੰਟਰੋਲ ਨਹੀਂ ਕਰ ਰਹੇ, ਮੈਨੂੰ ਇਹ ਦੱਸੋ ਬਈ 15 ਵਾਰੀ CM ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲਿਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਪੰਜਾਬ ਦਾ ਨਹੀਂ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਸਾਰੇ ਮੁਲਕ ਦਾ ਹੈ, ਔਰ ਉਹਨਾਂ ਨੇ ਜੋ ਗਾਈਡਲਾਈਨਸ ਦਿੱਤੀਆਂ, ਦੇ ਆਰ ਲਾਅ, ਦੈਟ ਇਜ਼ ਨੋਟ ਏ ਸੁਜੈਸ਼ਨ, ਦੈਟ ਹੈਜ਼ ਟੂ ਬੀ ਫੋਲੋਡ, ਨੰਬਰ 1। ਉਹਦੇ ਬਾਵਜੂਦ ਐਜ਼ ਅ ਲਾਸਟ ਰਿਜ਼ੋਰਟ ਹੀ ਵੈਂਟ ਅਗੇਨ ਟੂ ਦ ਪ੍ਰਾਈਮ ਮਿਨਿਸਟਰ ਕਿ ਭਾਈ ਥੋੜ੍ਹਾ ਬਹੁਤ ਤਾਂ ਕਰ ਦੇ, ਥੋੜ੍ਹਾ ਬਹੁਤ ਲਿੰਕ ਹੀ ਕਰਦੇ ਚੱਲ ਉਹਨਾਂ ਦੇ ਨਾਲ, ਕੋਈ 200 ਨਹੀਂ ਦੇਣਾ, 100 ਦੇ ਦੇ, ਬਾਕੀ ਅਸੀਂ ਕਰ ਲਾਂਗੇ। ਇਹ BJP ਸਰਕਾਰ ਦਾ ਇੱਕੋ ਇੱਕ ਮਨਸ਼ਾ ਹੈ, ਸਰਕਾਰ ਸਾਰੇ ਹਿੰਦੁਸਤਾਨ 'ਚ ਇੱਕ ਕਾਂਗਰਸ ਗਵਰਨਮੈਂਟ ਪੰਜਾਬ ਦੇ ਵਿੱਚ ਆ, ਜਿਹਨਾਂ ਦੇ ਕੋਲ 78 MLA ਹੈ, ਔਰ ਇਹਨਾਂ ਦਾ ਤੁਹਾਨੂੰ ਇਹ ਲੱਗਦਾ ਤੁਹਾਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਤੁਹਾਡੀ ਸਰਕਾਰ ਹੈ ਇੱਥੇ? ਨੋ, ਫਿਰ ਬਿਲਕੁਲ, ਮੈਂ ਦੇਖੋ ਦੋ ਗੱਲਾਂ ਨੇ, ਟਾਰਗੇਟ ਤਾਂ ਕੀਤਾ ਜਾ ਹੀ ਰਿਹਾ, ਇਫ ਯੂ ਪੀਪਲ ਕਾਂਟ ਸੀ ਇਟ ਯੂ ਆਰ ਬਲਾਈਂਡ, ਲੇਕਿਨ ਸਾਡੀ ਕੀ ਕਮਜ਼ੋਰੀ ਹੈ, ਸਾਡੀ ਕਮਜ਼ੋਰੀ ਇਹ ਹੈ ਬਈ ਅਸੀਂ ਐਤਕਾਰੀ ਇੰਨਾ ਜ਼ਿਆਦਾ ਐਡਵਰਟਾਈਜ਼ ਕੀਤਾ, ਇੰਨਾ ਜ਼ਿਆਦਾ ਜਾਗਰੂਕਤਾ ਫੈਲਾਈ ਹੈ, ਉਹਦੀ ਅਪਰੀਸ਼ੀਏਸ਼ਨ ਕਿਸੇ ਨੇ ਨਹੀਂ ਕਰਨੀ ਕਿ ਐਤਕਾਰੀ ਪਰਾਲੀ ਜਿਹੜੀ ਆ 25 to 30% ਘੱਟ ਵਾਲੀ ਹੈ। ਠੀਕ ਹੈ, ਜਾਗਰੂਕਤਾ
देखो गुरप्रीत 4000 करोड़ संधू साहब मैनू लगता अपने सीएम साहब ने ही कॉन्ट्राडिक्ट कर रहे 15-20 दिन पहला इलैक्ट्रॉनिक मीडिया से कैमरे के सामने सीएम साहब ने इंटरव्यू दी है उन्होंने क्या है कि सेंटर तो चाहे जेतली साहब होम मिनिस्टर होवे प्राइम मिनिस्टर होवे नितिन गडकरी नाम लए उन्होंने मैनू किसी भी तरह की कभी प्रॉब्लम नहीं आई मैनू कोऑपरेट किया है आई एम ए प्रिवलेज कि मैनू बाकी स्टेटा तो ज़्यादा ਵਧੀਆ ਤਰੀਕੇ ਨਾਲ ਉਹ ਪ੍ਰਿਵਿਲੇਜ ਮੈਨੂੰ ਮਿਲਦੇ ਵੀ ਆ ਮੈਨੂੰ ਟਾਈਮ ਵੀ ਦਿੰਦੇ ਮੇਰੀ ਜੋ ਸਟੇਟ ਦਾ ਪ੍ਰਤੀ ਬਣਦਾ ਮੈਨੂੰ ਐਡ ਆਨ ਕਰ ਲੈਣ ਦੋ ਨਹੀਂ ਮੈਨੂੰ ਐਡ ਆਨ ਕਰ ਲੈਣ ਦੋ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਗੱਲ ਕਹੀ ਸੀ ਕਿ ਮੈਨੂੰ ਕੇਂਦਰ ਤੋਂ ਕੁਝ ਮਦਦ ਮਿਲੀ ਹੈ ਉਹਦੇ ਨਾਲ ਅਸੀਂ ਮਸ਼ੀਨਾਂ ਉਹਦੇ ਨਾਲ ਅਸੀਂ ਮਸ਼ੀਨਾਂ ਖਰੀਦੀਆਂ ਉਹ ਮਸ਼ੀਨਾਂ ਅਸੀਂ ਜ਼ਮੀਨ ਤੇ ਉਤਾਰੀਆਂ ਹਾਲਾਂਕਿ ਕਿਸਾਨ ਕਹਿੰਦੇ ਆ ਸਾਨੂੰ ਉਹ ਮਸ਼ੀਨ ਸਾਡੇ ਕੋਲ ਤੱਕ ਨਹੀਂ ਪਹੁੰਚੀਆਂ ਗਿਆ ਕੇਪੀ ਜੀ ਮੈਂ ਮਸ਼ੀਨਾਂ ਵਾਲਾ ਤੇ ਇੰਟਰਵਿਊ ਨਹੀਂ ਕਹਿ ਰਿਹਾ ਉਸ ਤੋਂ ਇਲਾਵਾ ਇੱਕ ਇੰਟਰਵਿਊ ਹੈ ਸੀਐਨਐਨ ਆਈਬੀਐਨ ਨੂੰ ਜੋਤੀ ਕਮਲ ਨੂੰ ਮੈਂ ਨਾਮ ਵੀ ਲੈ ਦਿੰਨਾ ਉਹਦੇ ਚ ਉਹਨਾਂ ਨੇ ਕਿਹਾ ਮੈਨੂੰ ਹਰ ਤਰ੍ਹਾਂ ਦੀ ਜਿਹੜਾ ਸੰਧੂ ਸਾਹਿਬ ਕਹਿ ਰਹੇ ਨੇ ਸਾਨੂੰ ਕੋਆਪਰੇਟ ਨਹੀਂ ਕਰਦਾ ਸੈਂਟਰ ਉਹਨਾਂ ਨੇ ਆਪ ਕਿਹਾ ਇੱਕ ਗੱਲ ਦੂਸਰੀ ਗੱਲ ਇਹ ਗੱਲ ਠੀਕ ਹੋ ਸਕਦੀ ਹੈ ਵੀ ਜਿਹੜਾ ਅਮਾਊਂਟ ਆਇਆ ਉਹ ਘੱਟ ਹੋ ਸਕਦਾ ਲੇਕਿਨ ਸਟੇਟ ਦੀ ਕੋਈ ਜ਼ਿੰਮੇਵਾਰੀ ਨਹੀਂ ਮੈਂ ਬਲੇਮ ਗਲੇਮ 'ਚ ਨਹੀਂ ਪੈਣਾ ਚਾਹੁੰਦਾ ਸੀ ਇੱਕ ਪਾਸੇ ਕੇਜਰੀਵਾਲ ਸਾਹਿਬ ਮੇਰੀ ਗੱਲ ਸੁਣੋ ਕੇਜਰੀਵਾਲ ਸਾਹਿਬ ਹਰਿਆਣਾ ਯੂਨਿਟ ਦੇ ਪ੍ਰਧਾਨ ਨੂੰ ਨਾਲ ਬਿਠਾ ਕੇ ਪ੍ਰੈਸ ਕਾਨਫਰੰਸ ਕਰਦੇ ਆ ਪੰਜਾਬ ਦੇ ਖਿਲਾਫ ਇਹਦਾ ਮੈਸੇਜ ਕੀ ਆ ਇਹ ਪੰਜਾਬ ਦੇ ਦੇਖੋ ਧਾਲੀਵਾਲ ਸਾਹਿਬ ਨੇ ਬਿਲਕੁਲ ਗੱਲ ਸਹੀ ਕਹੀ ਆ ਇਹ ਸਿਆਸਤ ਕਰ ਰਿਹਾ ਪੰਜਾਬ ਦੇ ਕਿਸਾਨਾਂ ਨੇ ਇਸ ਵਾਰ ਪਰਾਲੀ ਘੱਟ ਸਾੜੀ ਆ ਇਹ 'ਚ ਫਰਕ ਪਿਆ ਆ ਇਹ ਮੈਨੂੰ ਨਹੀਂ ਆਪ ਨਹੀਂ ਸਮਝ ਆ ਰਹੀ ਮੈਂ ਪਹਿਲੇ ਐਡੀਸ਼ਨ 'ਚ ਵੀ ਕਿਹਾ ਵੀ ਪੰਜਾਬ ਦਾ ਧੂੰਆਂ ਦਿੱਲੀ ਕਿ ਤਰ੍ਹਾਂ ਪਹੁੰਚਦਾ ਪਾਕਿਸਤਾਨ ਵੱਲ ਨਹੀਂ ਜਾਂਦਾ ਜਾਂ ਹੋਰ ਪਾਸੇ ਨਹੀਂ ਜਾਂਦਾ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਦੀ ਇਮੇਜ ਨੂੰ ਖਰਾਬ ਕਰਨ ਲਈ ਜਿਹੜਾ ਇਹ ਕੇਜਰੀਵਾਲ ਦਾ ਇੱਕ ਪੈਂਤਰਾ ਔਰ ਹਰਿਆਣੇ ਦੀ ਹਮਦਰਦੀ ਲੈਣ ਵਾਸਤੇ ਉਹਨਾਂ ਨੇ ਇਹ ਜਿਹੜਾ ਹੈਗਾ ਇਹ ਇੱਕ ਬਿਆਨ ਦਿੱਤਾ ਮੈਂ ਆਉਂਗਾ ਆਮ ਆਦਮੀ ਪਾਰਟੀ ਕੋਲ ਵੀ ਆਉਂਗਾ ਕਾਂਗਰਸ ਕੋਲ ਆਉਂਗਾ ਤਾਲੀਵਾਲ ਸਾਹਿਬ ਮੈਂ ਬ੍ਰੇਕ ਤੇ ਜਾਣਾ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਡੇ ਤੋਂ ਜ਼ਰੂਰ ਲੈਣਾ ਚਾਹੁੰਦਾ ਕਿਸਾਨ ਨੂੰ ਜੇ ਕਿਸਾਨ ਥੋੜ੍ਹਾ ਬਹੁਤ ਅੱਗੇ ਨਾਲ ਸੁਲਝਿਆ ਹੈਗਾ ਜਾਗਰੂਕ ਹੋਇਆ ਕਿਸਾਨ ਨੂੰ ਥੋੜ੍ਹਾ ਬਹੁਤ ਕ੍ਰੈਡਿਟ ਵੀ ਦੇਣਾ ਚਾਹੀਦਾ ਕਿਸਾਨ ਦੀ ਮਦਦ ਵੀ ਕਰਨੀ ਚਾਹੀਦੀ ਹੈ ਜਿਹੜਾ ਕੇਜਰੀਵਾਲ ਸਾਹਿਬ ਨੇ ਇੱਕ ਇਲਜ਼ਾਮ ਲਾਇਆ ਉਹਦੇ ਵਿੱਚ ਮੈਨੂੰ ਥੋੜ੍ਹਾ ਦਮ ਲੱਗਦਾ ਪਿਆ ਉਸ ਵਾਲਾ ਜਵਾਬ ਮੈਨੂੰ ਤੁਹਾਡੇ ਤੋਂ ਚਾਹੀਦਾ ਉਹਨਾਂ ਨੇ ਕਿਹਾ ਵੀ ਕੇਂਦਰ ਵੱਲੋਂ ਫੰਡ ਰਿਲੀਜ਼ ਹੋਈ ਹੈ ਜਿਹੜੀਆਂ ਸੂਬਾ ਸਰਕਾਰਾਂ ਉਹ ਉਹਨਾਂ 'ਤੇ ਕੰਮ ਨਹੀਂ ਕਰਦੀਆਂ ਪਈਆਂ ਦੇਖੋ ਮੈਨੂੰ ਲੱਗਦਾ ਕਿ ਕੇਜਰੀਵਾਲ ਸਾਹਿਬ ਜੋ ਕਹਿ ਰਹੇ ਨੇ ਉਹ 'ਚ ਮਾੜਾ ਉਹਨਾਂ ਦੀ ਕੋਈ ਮਾੜੀ ਮੋਟੀ ਸੱਚਾਈ ਹੋ ਸਕਦੀ ਹੈ ਇਸ ਤਰ੍ਹਾਂ ਦੀ ਮਤਲਬ ਗੱਲ ਹੋ ਸਕਦੀ ਹੈ ਪਰ ਕੇਜਰੀਵਾਲ ਨਾਲ ਜਿਹੜੀ ਪੰਜਾਬ ਦਾ ਅਰਥਚਾਰਾ ਸ਼ਾਇਦ ਉਹਦੇ ਬਾਰੇ ਬਹੁਤੀ ਸਮਝ ਨਹੀਂ ਹੈਗੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੈਡੀ ਸਾਡੇ 'ਤੇ ਥੋਪੀ ਗਈ ਕਰੋਪ ਹੈਗੀ ਇਹ ਸਾਡੀ ਸਟੇਟ ਦੀ ਕਰੋਪ ਹੀ ਹੈਗੀ ਨਾ ਸਾਡੇ ਲੋਕ ਇਹਨੂੰ ਖਾਂਦੇ ਆ ਧਾਨ ਆਪਣਾ ਚਾਵਲ ਨੂੰ ਖਾਂਦੇ ਨੇ ਨਾ ਸਾਡੀ ਇਹ 99% ਸਰਪਲਸ ਕਰੋਪ ਹੈਗੀ ਜਿਹੜੀ ਕਿ ਅਸੀਂ ਰਾਸ਼ਟਰੀ ਮਾਰਕੀਟ ਵਿੱਚ ਜਾਂਦੀ ਹੈ 99% 1% ਹੀ ਪੰਜਾਬੀ ਜਿਹੜੇ ਚੌਲ ਜਿਹੜੇ ਟੋਟਲ ਹੁੰਦੀ ਆ 1% ਕੰਜ਼ੂਮ ਕਰਦੇ ਆ ਉਹ ਵੀ ਜਿਹੜਾ ਸਟੈਪਲ ਫੂਡ ਸਾਡਾ ਹੈ ਹੀ ਨਹੀਂ ਨਾ ਇਹ ਪੰਜਾਬ ਨੂੰ ਸੂਟ ਕਰਦੀ ਆ ਕਰੋਪ ਨਾ ਇਹ ਪੰਜਾਬ ਦੇ ਵਾਤਾਵਰਣ ਮੁਤਾਬਕ ਕਰੋਪ ਹੈਗੀ ਆ ਇਹ ਗੱਲ ਦੀ ਸਮਝ ਕੇਜਰੀਵਾਲ ਸਾਹਿਬ ਜਿੱਦੇ ਪੈ ਗਈ ਉਹ ਮੁੜ ਕੇ ਇਹ ਮੁੱਦਾ ਨਹੀਂ ਉਠਾਉਣਗੇ ਉਹ ਕਹਿਣਗੇ ਕਿ ਪੰਜਾਬ ਨੂੰ ਕੋਈ ਹੋਰ ਅਲਟਰਨੇਟਿਵ ਦਿਓ ਪੈਡੀ ਚੋਂ ਬਾਹਰ ਕੱਢੋ ਉਹਨੂੰ ਪੰਜਾਬ ਨੂੰ ਕੇਜਰੀਵਾਲ ਸਾਹਿਬ ਨੂੰ ਹੁਣ ਐਕਚੁਅਲ ਪੋਜੀਸ਼ਨ ਦੱਸਣੀ ਪੈਣੀ ਜੋ ਪੰਜਾਬੀ ਦਾ ਕਾਇਦਾ ਚੋਣਾਂ ਤੋਂ ਪਹਿਲਾਂ ਪੜਨ ਲੱਗ ਪਏ ਸੀਗੇ ਤੇ ਹੁਣ ਪੰਜਾਬ ਦੀ ਕਿਸਾਨੀ ਦਾ ਕਾਇਦਾ ਵੀ ਉਹਨਾਂ ਪੜਨਾ ਚਾਹੀਦਾ ਸੰਗੜਾ ਸਾਹਿਬ ਦੂਜੀ ਗੱਲ ਮੈਂ ਮੈਨੂੰ ਜਵਾਬ ਦੇ ਦਿੰਦੇ ਨਾ ਮੈਂ ਦੱਸ ਦਿੰਦਾ ਇੱਕ ਮਿੰਟ ਮੈਂ ਥੋੜਾ ਦੂਜੀ ਗੱਲ ਇਹ ਹੈਗੀ ਕਿ ਕੇਂਦਰ ਸਰਕਾਰ ਨਾ ਕਾਂਗਰਸ ਸਰਕਾਰ ਤੇ ਨਾ ਹੀ ਹੁਣ ਬੀਜੇਪੀ ਸਰਕਾਰ ਇਸ ਮੁੱਦੇ ਤੇ ਪੰਜਾਬ ਦੀ ਕੋਈ ਉਹਨੇ ਮਦਦ ਕੀਤੀ ਹੈ ਜਦੋਂ ਪਹਿਲਾਂ ਕਾਂਗਰਸ ਸਰਕਾਰ ਸੀ ਸ਼ਰਦ ਪਵਾਰ ਸਾਹਿਬ ਸੀਗੇ ਜਿਹੜੇ ਕਹਿੰਦੇ ਆਪਣਾ ਮੰਤਰੀ ਸੀ ਐਗਰੀਕਲਚਰ ਉਦੋਂ ਉਹ ਇੱਥੇ ਆਏ ਸੀਗੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਇਹ ਆਪਣਾ ਪੈਡੀ ਬਿਜ਼ਨਸ ਬੰਦ ਕਰੋ ਤਾਂ ਤੁਹਾਡਾ ਨੁਕਸਾਨ ਹੋਏਗਾ ਆਉਣ ਵਾਲੇ ਸਮੇਂ ਵਿੱਚ ਤਾਂ ਉਦੋਂ ਇੱਕ ਪੰਜਾਬ ਨੇ 8000 ਕਰੋੜ ਰੁਪਏ ਦੀ ਜਿਹੜੀ ਪਲਾਨ ਬਣਾ ਕੇ ਭੇਜੀ ਸੀਗੀ SCD ਬੀਜੇਪੀ ਸਰਕਾਰ ਨੇ ਕੇਂਦਰ ਸਰਕਾਰ ਨੂੰ ਉਹਦੇ 'ਚ ਉਹਦਾ ਮੁੱਦਾ ਸੀ ਕਿ ਅਸੀਂ ਪੈਡੀ ਵੀ ਨਹੀਂ ਬੰਦ ਕਰ ਦਿਆਂਗੇ ਸਾਨੂੰ ਅਲਟਰਨੇਟਿਵ ਕਰੋਪਸ ਦਿਓ ਅਤੇ ਆਹ ਸਾਡੀ ਪਲਾਨ ਹੈਗੀ ਉਹਦੇ 'ਚ ਮੱਕੀ ਸੀ ਉਹਦੇ 'ਚ ਹੋਰ ਬੜੀਆਂ ਫਸਲਾਂ ਸੀਗੀਆਂ ਉਹ ਮਸਲਾ 8000 ਕਰੋੜ ਨਹੀਂ ਆਇਆ ਉਹ ਮਸਲਾ ਉੱਥੇ ਦੇ ਉੱਥੇ ਰਹਿ ਗਿਆ ਹੁਣ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ ਇਹਨੂੰ ਵੀ 3-4 ਸਾਲ ਤੋਂ ਲਗਾਤਾਰ ਕਹਿੰਦਾ ਪੰਜਾਬ ਸਰਕਾਰ ਜ਼ੋਰ ਪਾ ਰਹੀ ਹੈ ਕਿ ਅਸੀਂ ਡਿਵਰਸੀਫਾਈ ਕਰਨਾ ਚਾਹੁੰਦੇ ਹਾਂ ਅਸੀਂ ਪੈਡੀ ਤੋਂ ਖੜਾ ਛਡਾਉਣਾ ਚਾਹੁੰਦੇ ਹਾਂ ਸਾਡਾ ਪਾਣੀ ਥੱਲੇ ਜਾ ਰਿਹਾ ਸਾਡਾ ਇਨਵਾਇਰਮੈਂਟ ਖਰਾਬ ਹੋ ਰਿਹਾ ਸਾਡਾ ਕਹਿੰਦਾ ਜਿਹੜਾ ਵਾਯੂਮੰਡਲ ਖਰਾਬ ਹੋ ਰਿਹਾ ਕਹਿੰਦੇ ਜਿਹਨੂੰ ਕਹਿੰਦੇ ਆਪਾਂ ਕਿ ਹਵਾ ਖਰਾਬ ਹੋ ਰਹੀ ਇਹਦੇ ਕਰਕੇ ਅਤੇ ਸਾਡਾ ਅਸੀਂ ਤੋਂ ਖੜਾ ਛਡਾਉਣਾ ਸਾਡੀ ਮਦਦ ਕਰੋ ਪਰ ਹਾਲੇ ਤੱਕ ਨਾ ਪਿਛਲੀ ਸਰਕਾਰ ਨੇ ਅਤੇ ਨਾ ਹੀ ਹੁਣ ਵਾਲੀ ਸਰਕਾਰ ਨੇ ਪੰਜਾਬ ਦੇ ਇਸ ਮੁੱਦੇ 'ਤੇ ਵਾਹ ਨਹੀਂ ਫੜੀ ਮਸ਼ੀਨਾਂ ਦੇਣ ਨਾਲ ਮਸਲਾ ਹੱਲ ਨਹੀਂ ਹੋਣਾ ਮਸ਼ੀਨਾਂ ਕਿੰਨੀਆਂ ਕੁ ਦੇ ਦਿਓਗੇ ਤੁਸੀਂ ਮਸ਼ੀਨ ਜਿਹੜੀ ਜੇ ਵਿੰਡੋ ਹੈਗੀ ਸਾਡੇ ਕੋਲ 15 ਦਿਨਾਂ 'ਚ ਅਸੀਂ ਖੇਤ ਖਾਲੀ ਕਰਨੇ ਆ
ਸਾਡੇ ਕੋਲ 15 ਦਿਨ ਦਾ ਸਮਾਂ ਹੈ, ਸਾਡੇ ਕੋਲ ਵਕਤ ਘੱਟ ਹੈ, ਅਗਲੀ ਫਸਲ ਅਸੀਂ ਲੈ ਕੇ ਜਾਣੀ ਹੈ, ਅਸੀਂ ਆਪਣੀ ਕਣਕ ਬੀਜਣੀ ਹੈ, ਥੋੜੇ ਦਿਨਾਂ ਤੱਕ ਕਣਕ ਬੀਜਣੀ, ਬੀਜਣਾ ਸ਼ੁਰੂ ਹੋ ਗਈ ਹੈ, ਇਨਫੈਕਟ ਕਣਕ ਦੀ ਬਿਜਾਈ ਸ਼ੁਰੂ ਹੋ ਗਈ ਹੈ, ਤੇ ਜਦੋਂ ਸਾਡੀ ਵਿੰਡੋ ਸਾਡੇ ਕੋਲ ਇੰਨੀ ਘੱਟ ਹੈ, ਜ਼ਿਮੀਦਾਰ ਦੀ ਕੰਪਲਸ਼ਨ ਬਣ ਜਾਂਦੀ ਹੈ, ਮਜਬੂਰੀ ਬਣ ਜਾਂਦੀ ਹੈ ਕਿ ਉਹਨੂੰ ਸਾੜਨੀ ਪੈਂਦੀ ਹੈ, ਹਾਲਾਂਕਿ ਇਸ ਵਾਰੀ ਜ਼ਿਮੀਦਾਰਾਂ ਨੇ ਕਾਫੀ ਕਾਬੂ ਰੱਖਿਆ ਆਪਣੇ ਤੇ, ਆਪਣੇ ਤੇ ਇਹਦਾ ਸਾਨੂੰ ਕ੍ਰੈਡਿਟ ਵੀ ਦੇਣਾ ਚਾਹੀਦਾ ਠੀਕ ਹੈ। ਇੱਕ ਹੋਰ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਇਸ ਸਿਆਸਤ ਨੂੰ ਇਕੱਲੇ ਕੇਜਰੀਵਾਲ ਨੂੰ ਨਹੀਂ, ਇਸ ਪੂਰੀ ਸਿਆਸਤ ਨੂੰ ਪੰਜਾਬ ਦੀ ਕਿਸਾਨੀ ਦਾ ਕਾਇਦਾ ਵੱਖਰੇ ਤੌਰ ਤੇ ਪੜ੍ਹਨਾ ਪਵੇਗਾ, ਪੰਜਾਬ ਦੇ ਅਰਥਚਾਰੇ ਦਾ ਕਾਇਦਾ ਚੰਗੀ ਤਰ੍ਹਾਂ ਪੜ੍ਹਨਾ ਪਵੇਗਾ, ਫਿਰ ਸਿਆਸਤ ਕਰਨ ਦਾ ਉਹਨਾਂ ਨੂੰ ਹੱਕ ਬਣਦਾ, ਕਿਉਂਕਿ ਜੇ ਸਿਆਸਤ ਨਾ ਸਮਝੀ ਤੇ ਕੀਤੀ ਜਾਵੇ ਫਿਰ ਉਹ ਸਿਰਫ ਇਲਜ਼ਾਮ ਤਰਾਸ਼ੀਆਂ ਤੱਕ ਰਹਿੰਦੀ ਹੈ, ਜ਼ਮੀਨ ਤੇ ਕੁਛ ਹੈ ਨਹੀਂ। ਬ੍ਰੇਕ ਤੋਂ ਵਾਪਸ ਆਵਾਂਗੇ, ਸਵਾਲ ਕੁਝ ਹੋਰ ਪੁੱਛਣੇ ਜ਼ਰੂਰ ਹੈ। ਦਿਵਾਲੀ ਤੋਂ ਪਹਿਲਾਂ ਸਵਾਲ ਪੁੱਛਣਾ ਲਾਜ਼ਮੀ ਹੈਗਾ, ਕਿਉਂਕਿ ਦਿਵਾਲੀ ਤੋਂ ਬਾਅਦ ਪ੍ਰਦੂਸ਼ਣ ਲੈਵਲ ਪਤਾ ਨਹੀਂ ਕਿੱਥੇ ਚੱਲ ਜਾਣਾ। ਦਿਵਾਲੀ ਤੋਂ ਪਹਿਲਾਂ ਪੰਜਾਬ, ਹਰਿਆਣਾ ਦੀ ਪਰਾਲੀ ਅਤੇ ਦਿੱਲੀ ਕਿਹੜੇ ਸਿਆਸੀ ਦੀਵੇ ਜਗਾ ਰਹੇ, ਅਸੀਂ ਇੱਕੋ ਸਵਾਲ ਪੁੱਛੇ। ਜਗਤਾਰ ਸਿੰਘ ਜਿਹੜਾ, ਅਰਵਿੰਦ ਕੇਜਰੀਵਾਲ ਸਾਹਿਬ ਨੇ ਬਿਆਨ ਤਾਂ ਦਿੱਤਾ, ਚਲੋ ਇਹ ਮੈਂ ਕਹੂੰਗਾ ਇੱਕ ਚੰਗਾ ਕੰਮ ਕੀਤਾ, ਬਿਆਨ ਤਾਂ ਦਿੱਤਾ ਉਹਨਾਂ ਨੇ, ਪਰ ਉਹਨਾਂ ਨੇ ਜੇ ਤੱਥ ਖੰਗਾਲੇ ਹੁੰਦੇ, ਉਹਨਾਂ ਨੇ ਕੁਝ ਚੀਜ਼ਾਂ ਪੜ੍ਹੀਆਂ ਹੁੰਦੀਆਂ, ਸ਼ਾਇਦ ਉਹਨਾਂ ਦੇ ਬਿਆਨ 'ਚ ਜ਼ਿਆਦਾ ਦਮ ਹੁੰਦਾ, ਉਹ ਆਪਦੇ ਬਿਆਨ 'ਚ ਆਪ ਹੀ ਫਸ ਨਹੀਂ ਖੰਗਾਲੇ ਹੋਏ ਆ, ਤੱਥ ਸਾਰਾ ਕੁਝ ਪਤਾ ਹੈ ਉਹਨਾਂ ਨੂੰ, ਕੋਈ ਐਡੀ ਗੱਲ ਨਹੀਂ ਹੈ ਵੀ ਮੈਂ ਕੌਣ ਹੁੰਦਾ ਉਹਨਾਂ ਨੂੰ ਐਜੂਕੇਟ ਕਰਨ ਵਾਲਾ, ਬੜੇ ਸੀਨੀਅਰ ਆਫਿਸਰ ਰਹੇ ਆ, ਪੜ੍ਹੇ ਲਿਖੇ ਆ, ਸਾਰੇ ਡੇਟਾ ਉਹਨਾਂ ਦੇ ਕੋਲ ਹੈ, ਟਿਪਸ ਤੇ ਉਹਨਾਂ ਦੇ ਦਿਮਾਗ 'ਚ ਜਿਹੜਾ ਸਾਡਾ ਕਾਗਜ਼ਾਂ 'ਤੇ ਲਿਖਿਆ ਹੋਇਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਜਿੱਦਾਂ ਧਾਲੀਵਾਲ ਸਾਹਿਬ ਨੇ ਹੁਣ ਕਿਹਾ ਆ, ਮੈਂ ਇਹਨਾਂ ਦੀ ਗੱਲ ਨਾਲ 100% ਦੀ ਸਹਿਮਤ ਹਾਂ, ਐਜ਼ ਫਾਰ ਐਜ਼ ਜਿਹੜੀ ਪੈਡੀ ਹੈ ਵੀ ਇਹ ਪੰਜਾਬ ਦੀ ਫਸਲ ਹੈ ਨਹੀਂ ਗੀ, ਨਾਲ ਡਾਇਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ। ਹਾਂਜੀ, ਉਹਦੇ 'ਚ ਗੱਲ ਕੇਜਰੀਵਾਲ ਸਾਹਿਬ ਨੂੰ ਐਜੂਕੇਟ ਕਰਨ ਦੀ ਜਾਂ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਜਾਂ ਨਹੀਂ ਪਤਾ, ਇਹਦੇ ਕਰਕੇ ਥੋੜ੍ਹੀ ਪੈਡੀ ਇੱਥੇ ਬੰਦ ਹੋ ਜਾਣੀ ਆ। ਪੈਡੀ ਬੰਦ ਕਰਨਾ ਜਾਂ ਪੈਡੀ ਤੋਂ ਡਾਇਵਰਸੀਫਾਈ ਕਰਨਾ ਅਲਟਰਨੇਟਿਵ ਕ੍ਰੋਪਸ ਨੂੰ, ਜਿੱਦਾਂ ਧਾਲੀਵਾਲ ਸਾਹਿਬ ਨੇ ਕਿਹਾ ਆ, ਉਹ ਪਹਿਲਾਂ ਹੀ ਸੈਂਟਰ ਗੌਰਮੈਂਟ ਦੇ ਧਿਆਨ 'ਚ ਹੈ। ਜਦੋਂ 2002 ਤੋਂ 7 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਸੀ, ਵੱਡੇ ਗੱਫੇ ਵੀ ਆਏ ਸੈਂਟਰ ਗੌਰਮੈਂਟ ਤੋਂ, ਕਹਿੰਦੇ ਪੈਸਾ ਨਹੀਂ ਆਇਆ ਸੰਧੂ ਸਾਹਿਬ, ਤੇ ਉਦੋਂ ਜਿਹੜੀ ਡਾਇਵਰਸੀਫਿਕੇਸ਼ਨ ਦੇ ਨਾਂ 'ਤੇ ਵੱਡੇ ਘਪਲੇ ਹੋਏ ਆ ਇਹਨਾਂ ਦੇ ਸੀਨੀਅਰ IAS ਆਫਿਸਰ, ਜਿਹੜੇ ਇੱਥੋਂ ਦਿੱਲੀ ਤੱਕ, ਦਿੱਲੀ ਤੋਂ ਇੱਥੇ ਫੋਰਨ ਦੇ ਗੇੜੇ ਲਾਉਣ ਦੇ ਸਕੈਂਡਲ 'ਚ ਵੀ ਫਸੇ ਆ। ਸੋ ਡਾਇਵਰਸੀਫਿਕੇਸ਼ਨ ਨਹੀਂ ਕੀਤੀ, ਅਫਸਰ ਤੇ ਪੋਲੀਟੀਸ਼ੀਅਨ ਪੈਸੇ ਖਾ ਗਏ, ਉਸ ਤੋਂ ਬਾਅਦ ਵੀ ਡਾਇਵਰਸੀਫਿਕੇਸ਼ਨ ਦੀ ਗੱਲ ਚੱਲਦੀ ਰਹੀ, ਉਹ 'ਚ ਕੇਜਰੀਵਾਲ ਸਾਹਿਬ ਦਾ ਕਸੂਰ ਹੋ ਗਿਆ। ਮਤਲਬ ਕੇਜਰੀਵਾਲ ਸਾਹਿਬ ਨੇ ਨਾਲ ਜਿਹੜਾ ਮੁੱਦਾ ਉਠਾਇਆ ਨਾ, ਉਹਨਾਂ ਨੇ ਸਰਕਾਰਾਂ 'ਤੇ ਉਠਾਇਆ ਕਿ ਐਜ਼ ਲੌਂਗ ਐਜ਼ ਪੈਡੀ ਇੱਥੇ ਕ੍ਰੋਪ ਹੈਗੀ ਆ, ਪਰਾਲੀ ਨੂੰ ਸਾਂਭਣ ਲਈ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ। ਬਾਕੀ ਦੋਸ਼ ਲਾਉਣ ਨੂੰ ਤਾਂ ਜਿੱਦਾਂ ਮਰਜ਼ੀ ਦੇ ਦੇ ਅਤੇ ਮਰਜ਼ੀ ਲਾਈ ਚੱਲੀਏ, ਮੈਂ ਤਾਂ ਸਾਰਾ ਕੰਕਲੂਡ ਕਰਦਾ, ਨਾਲੇ ਗੰਗ ਸਾਹਿਬ ਕਹੀ ਜਾਂਦੇ ਬਲੇਮ ਗੇਮ 'ਚ ਨਹੀਂ ਪੈਣਾ, ਨਾਲੇ ਕਹੀ ਜਾਂਦੇ ਕੇਜਰੀਵਾਲ ਨੂੰ ਫਿਰ ਵਿੱਚ ਲੈ ਆਉਂਦੇ ਆ। ਹਾਂਜੀ, ਕੇਜਰੀਵਾਲ ਸਾਹਿਬ ਨੇ ਜਿੱਦਾਂ ਸੰਧੂ ਸਾਹਿਬ ਨੇ ਵੀ ਦੋਸ਼ ਲਾਇਆ, ਸੰਧੂ ਸਾਹਿਬ ਦਿੱਲੀ 'ਚ ਕਹਿੰਦੇ ਕੋਈ ਲੱਭਾ ਨਹੀਂ ਕਰਨ ਨੂੰ ਮੋਟਰਾਂ, ਜੇ ਉਹ ਸੁਪਰੀਮ ਕੋਰਟ ਨੇ ਰੱਦ ਕਰਤਾ ਜਿਹੜਾ ਉਹ ਵਹੀਕਲ ਵਾਲੇ ਸਿਸਟਮ ਸੀਗਾ, ਕੇਜਰੀਵਾਲ ਸਾਹਿਬ ਨੇ ਪਾਣੀ ਫ੍ਰੀ ਕਰਤਾ, ਬਿਜਲੀ ਦੇ ਬਿੱਲ ਅੱਧੇ ਕਰਤੇ, ਸਕੂਲ ਵਧੀਆ ਬਣਾਤੇ ਪ੍ਰਾਈਵੇਟ ਸਕੂਲ, ਕਵੀ ਉਹਨਾਂ ਦੇ ਮੂੰਹ ਚੋਂ ਦਿੱਲੀ ਸਰਕਾਰ ਹਰਿਆਣਾ ਗੌਰਮੈਂਟ ਨੇ ਕਿਹਾ ਵੀ ਅਸੀਂ ਪਾਣੀ ਸਾਫ ਭੇਜਦੇ ਹਾਂ, ਦਿੱਲੀ ਦੀ ਯਮੁਨਾ ਪਾਣੀ ਗੰਦਾ ਕਰਦੀ ਹੈ, ਉਹਦਾ ਜਵਾਬ ਕੇਜਰੀਵਾਲ ਸਾਹਿਬ ਕਿਉਂ ਨਹੀਂ ਦਿੰਦੇ? ਦੇਖੋ ਇਹ ਕੇਜਰੀਵਾਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਹਰਿਆਣਾ ਤੇ ਕਿਉਂ ਨਾ ਪੁੱਛੀਏ, ਕਿਉਂ ਨਾ ਪੁੱਛੀਏ ਸਰਕਾਰ ਸਾਹਿਬ, ਕਿਉਂ ਨਾ ਪੁੱਛੀਏ, ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ, ਆਪਦਾ ਘਰ ਸਾਫ ਨਹੀਂ ਹੈ, ਦੂਜੇ ਦੇ ਘਰ ਦੇ ਵਿੱਚ ਤੁਸੀਂ ਨਹੀਂ ਰੱਖਦਾ ਕੇਜਰੀਵਾਲ ਦੇ? ਮੈਂ ਇਹ ਕਹਿਣਾ ਵੀ ਜਿੰਨਾ ਸੁਧਾਰ ਦਿੱਲੀ 'ਚ, ਜੇ ਸੱਚ ਬੋਲਦੇ ਹੋ ਤਾਂ ਸੱਚ ਬੋਲੋ, ਇੱਕ ਮਿੰਟ ਗੁਰਪ੍ਰੀਤ ਸਿੰਘ ਗੱਲ ਤਾਂ ਕਰਨ ਦਿਓ, ਜਿੰਨਾ ਦਿੱਲੀ 'ਚ ਸੁਧਾਰ ਕੀਤਾ ਆ, ਹਾਂਜੀ ਕਿਸ ਚੀਜ਼ ਦਾ, ਜਿੰਨਾ ਦਿੱਲੀ 'ਚ ਹਰ ਇੱਕ ਪਾਸੇ ਸੁਧਾਰ ਕੀਤਾ ਆ, ਇੱਕ ਰਿਕਾਰਡ ਹੈ, ਕੁਝ ਸਕੀਮਾਂ ਜਿਹੜੀਆਂ ਹੈਗੀਆਂ ਉਹ ਸੈਂਟਰ ਗੌਰਮੈਂਟ ਦੀ ਜਿਹੜੀ ਆ ਫੰਡ ਨਾਲ ਸਕੀਮਾਂ ਚੱਲ ਰਹੀਆਂ, ਸੈਂਟਰ ਗੌਰਮੈਂਟ ਨੇ ਉਹ ਜੁੰਮੇ ਲਏ ਹੋਏ ਆ, ਉਹ ਸੈਂਟਰ ਗੌਰਮੈਂਟ ਨੇ ਕਰਨਾ, ਯਮੁਨਾ ਸੈਂਟਰ ਨੇ ਸਾਫ ਕਰਨੀ ਆ। ਦੇਖੋ ਦਿੱਲੀ ਦੀ ਜਿਹੜੀ ਸਰਕਾਰ ਹੈ, ਛੋਟੀ ਜਿਹੀ ਸਰਕਾਰ ਹੈ, ਜਿਹਦੀ ਪੁਲਿਸ ਵੀ ਉਹਨਾਂ ਦੇ ਅੰਡਰ ਨਹੀਂ ਹੈਗਾ, ਜਵਾਬ ਹੈ ਨਹੀਂ ਇਸ ਗੱਲ, ਨਹੀਂ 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 ਹੈਗਾ ਨਾ, ਨਹੀਂ ਹੈਗਾ, ਮੰਨ ਲਿਆ ਕਰੋ, ਕਦੇ ਮਨ ਵੀ ਜਾਏ ਉਹ ਜਿਹੜੀ ਗੱਲ ਜਵਾਬ ਨਹੀਂ ਹੈਗਾ, ਸਾਡੀ ਪ੍ਰਾਇੋਰਟੀ ਨਹੀਂ ਸਾਡੇ ਤੇ, ਬਸ ਦੀ ਗੱਲ ਨਹੀਂ ਹੈਗੀ, ਮੈਂ ਦੇ ਦੇਣਾ ਜਵਾਬ ਨਹੀਂ। ਮੈਂ ਇੱਕ ਮਿੰਟ ਕੰਗ ਸਾਹਿਬ, ਹਾਂ ਪਾਣੀ ਹੁਣੇ ਕਹਿ ਕੇ ਹਟਿਆ ਇਹ ਕਿ ਕੇਜਰੀਵਾਲ ਨੇ ਪਾਣੀ ਮੁਫਤ ਕਰਤਾ, ਪੰਜਾਬ ਤੋਂ ਮੰਗਦਾ ਇੰਨਾ ਪਾਣੀ ਫਾਲਤੂ ਹੈ ਤਾਂ ਲੋਕਾਂ ਨੂੰ, ਨਹੀਂ ਇੱਕ ਮੁੱਦਾ ਪਟਕਾ ਰਹੇ ਨੇ, ਮੁਰਗਾ ਪਟਕਾ ਰਹੇ, ਪਾਣੀ ਪੰਜਾਬ ਵੀ ਜਾਂਦਾ, ਮੈਂ ਬੋਲਿਆ ਨਹੀਂ, ਚੁੱਪ ਕਰਕੇ ਗੱਲ ਸੁਣੋ, ਮੈਨੂੰ ਇਹ ਦੱਸੋ ਜੇ ਪਾਣੀ ਉਹਨਾਂ ਕੋਲ ਇੰਨਾ ਹੈਗਾ ਵੀ ਮੁਫਤ 'ਚ ਵੰਡੀ ਜਾਂਦੇ ਆ, ਠੀਕ ਹੈ, ਜਿਵੇਂ ਸਾਡੇ ਬਾਦਲ ਸਾਹਿਬ ਨੇ ਬਿਜਲੀ ਮੁਫਤ 'ਚ ਵੰਡਤੀ, 2 ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ 'ਤੇ, ਉਹ ਗੇਮਸ ਉਹ ਖੇਡਦਾ, ਦਿਸ ਆਰ ਆਲ ਪੋਲੀਟੀਕਲ ਗੇਮ ਵੋਟ ਲੈਣ ਵਾਸਤੇ, ਨਹੀਂ ਇਹਨੂੰ ਆਪਾਂ ਡਾਈਵਰਟ ਮੇਰੀ ਗੱਲ ਸੁਣ ਲਓ ਮੇਰੀ ਗੱਲ ਸੁਣ ਲਓ ਪਾਣੀ ਮੁਫਤ ਨਹੀਂ ਕੀਤਾ, ਪਾਣੀ ਦਾ ਬਿੱਲ ਮਾਫ ਕੀਤਾ, ਚਲੋ ਓਕੇ, ਆਪਾਂ ਇਸ ਤਰੀਕੇ ਨਾਲ ਸਮਝੋ, ਓਕੇ ਇਸ ਤਰੀਕੇ ਨਾਲ ਓਕੇ, ਆਪਾਂ ਹੁਣ ਮੈਨੂੰ ਇਹ ਦੱਸੋ, ਟੈਕਨੀਕਲ ਗੱਲ ਇੱਕ, ਹਾਂ ਮੇਰੇ ਦੋਸਤ ਬੈਠੇ ਨੇ ਪੱਤਰਕਾਰ, ਬਹੁਤ ਵੰਡਰਫੁਲ ਤੇ ਸਿਆਣੀਆਂ ਤੇ ਲੌਜੀਕਲੀ ਇਹਨਾਂ ਨੇ ਗੱਲਾਂ ਕੀਤੀਆਂ।
मैं ये दसो मैं साइंस का स्टूडेंट डॉक्टर हाँ मैं जो पानी उबलता या धूं निकलता जी सा पोल्यूशन कंट्रोल बोर्ड आ कहता चिमनी जी थोड़ी है पट्ठिया की सारी जी 100 फुट उच्ची होनी चाहिए है अकॉर्डिंग टू दी एवोल्यूशन एक मिनट मैं दसना ना इन्हों का नैशनल ग्रीन ट्रिब्यूनल फिक्स करता जो अभी चिमनी उच्ची चकती उदू मुड़क धूं ठाण आता दिल्ली वालों के तहु जाता जोड़ा पराली का धूं इतने सड़ता है 250 किलोमीटर वो हेठा हेठा तुरा जाता मैं दिल्ली जाना या बसा चढ़ के अपनी गल होगी नहीं गल नहीं होगी दूसरी गल बड़े गफे मिले 2002 तो 2007 तक असं ए करके ना नहीं करते भी मेरे पास सबूत है तुम दसो मैं कि फंड आए हैं और किस किस चीज आए हैं रौला पाने फंड नहीं आते करके पैसा खादा को खड़े यू आर अ गवर्नमेंट सर्वेंट मैं इस गलते आई फील अशेम्ड ऑफ माई फ्रेंड के कह रहे जी केजरीवाल साहब तो इंटेलीजेंट है बड़े वे अफसर है ए आई आई टी करके 6 महीने नौकरी की उस बंदे ने एज असिस्टेंट कमिश्नर ऑफ इनकम टैक्स जी लोएस्ट पोस्ट मैं सवाल कर दिया निजी मुद्दे क्यों चली गए मानो से कंग भारतीय जनता पार्टी बहुत वड्डी मेजोरिटी दे विच सेंटर विच है एक मिनट मोदी साहब मन की बात करते हैं एक मिनट संधू साहब मोदी साहब मन की बात करते हैं एनवायरमेंट की गल करते हैं वो हमेशा कहते टूरिज्म वधाउणा असी इस धुएं दे विच इस स्मोक दे विच टूरिज्म आऊगा सेंटर सरकार नूं इनीशिएटिव लैणा चाहिए यह सूबा सरकारां जे ब्लेम गेम च पईआं सेंटर सरकार नूं इक इहो जिहा पैनल बनाउणा चाहिए सेंटर सरकार नूं इहो जिहा फंड देना चाहिए जिहड़ियां सूबा सरकारां नूं जिम्मेवार ठहराया जा सके तुसीं तां जिम्मेवार नहीं ठहरा रहे सूबा सरकार कह रही है सानूं फंड ही दे रहे तुसीं जी देखो गल इह आ वी पोल्यूशन पूरे मुल्क दी प्रॉब्लम है मुल्क दी की मैं सारी दुनिया दी प्रॉब्लम ही कहूंगा उहदे अलग अलग कारण है ये इस वार पंजाब नूं ते बदनाम करन वाली गल है देखो क्रेडिट किसान नूं देण वाली जित्थों तक गल है धालीवाल साहब ने कही प्राइम मिनिस्टर ने इहदा जिक्र कीता एप्रीशिएट भी पंजाब दे किसानां नूं कीता मैं ओवरऑल गल कर रहा नहीं मान सिंह मैं वड्डा वड्डे प्रोस्पेक्टिव ते सोचो तुसीं मैं ओवरऑल गल कर रहा साडे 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 मुल्क दी इज्जत है जिहड़ी ओह इस प्रदूषण ने खराब करती है तुसीं बाहर जाओगे ना उन्होंने यही कहना है प्रदूषण वाले मुल्क चों आए आ इहनां नूं साह दीआं बीमारियां इहनां नूं चमड़ी दे रोग है नकारा कौम है ये क्या करने लोग इहदे च कोई दो राय नहीं उहदे च कई कारण है पर सब तो वड्डा जिहड़ा पापूलेशन साडा वड्डा कारण है देखो सरकार दीआं अलग अलग संस्थावां एन जी टी बी आ सारियां सरकार भी कम करदी है देखो गल इह आ वी पंजाब दे संदर्भ च आपां गल वेखीए ते 800 करोड़ दीआं कारां खरीदण दा ते प्लैन बना रही है पंजाब सरकार इस मसले वास्ते किसानां नूं कोई मदद देण दी बजाय उह कहिंदे वी सेंटर सरकार 100 रुपया वधावे इस करके ओदी बजाए प्रायोरिटी ते कारा खरीदण जिहड़ी 80 लाख ਸੀ ਆਪਾਂ ਫਿਰ ਵੀ ਕਰੋ ਆਪਾਂ ਫਿਰ ਬਲੇਮ ਗੇਮ 'ਚ ਪੈ ਗਏ 800 ਕਰੋੜ ਦੀ ਆਪਾਂ ਫਿਰ ਬਲੇਮ ਗੇਮ 'ਚ ਪੈ ਗਏ ਨਹੀਂ एक मिनट आप फिर ब्लेम गेम च पै गए नहीं ऐदा नहीं चलूगा ऐदा नहीं चलूगा काम काम साहब संधू साहब गलत है काम साहब संधू साहब ठीक ही
प्रदूषण प्रदूषण होर थावां तो भी हो रहा साडी इंडस्ट्री तो हो रहा साडे गड्डियां तो हो रहा पटाकियां तो हो रहा बहुत चीजा है असि हर वार नारे दिंदे आ हर चीज थोड़ी थोड़ी ठीक हो सकती है जे असि चाहिए तो हर मसले ते कोर्ट आवे कोर्ट तो निर्देश हो उस तो बाद हो हजे भी बहस कर रहे ब्रेक तो बाद कोशिश करूंगा कि यह बहस है जी तरीके नाल चले मैं माफ़ करना क्योंकि इस दे विच कई योजे मर्यादा वाले शब्द है जोड़े नहीं निकले इस सैगमेंट के ब्रेक तो वापस आके कोशिश करा कि कोई संजीदा गलबात फिर हो सके दिवाली तो पहला पंजाब हरियाणा की पराली तो दिल्ली किहड़े सियासी दीवे चुका रही है तालीवाल साहब दिल्ली कहिंदे पंजाब नाल वितकरा करती है बड़े सियासतदान कहिंदे आ मेरा सवाल इक्को है तालीवाल साहब दिवाली तो पटाके भी चलने कल्ले पटाकियां दे वेले प्रदूषण वधदा है जां सानू ओवरऑल पूरे साल के डेटस कट्ठे करने चाहिए पिछले सालों से सानू देखना चाहिए कि पटाकियां नाल किन्ना प्रदूषण हो रहा पराली नाल किन्ना हो रहा गड्डियां नाल किन्ना हो रहा असीं कित्थे कित्थे किवें कंट्रोल कर सकते ईवन कि जिहड़े स्टूडियो असीं बैठे हैं एसी नाल भी प्रदूषण हो रहा साडे भी इत्थे एसी चलदा पिया असीं उहनूं कंट्रोल किवें कर सकते हैं ईवन कि कई प्रदूषण कंट्रोल बोर्ड के बाहर ही जनरेटर इहो जिहे चलदे पए जिहड़े धुआं मारदे पए आ तालीवाल साहब वो प्रदूषण कंट्रोल बोर्ड की करदा पिया मैनूं सारे सवालों का जवाब दे दो देखो एक ना जिहड़ा अक्तूबर ते नवंबर का महीना एक अजिहा महीना है त्यौहारां दा महीना है पहला दशहरा आउंदा है दशहरे करके तुहानूं पता है कि थां थां ते जिहड़े पुतले जलाए जांदे ने रावण दे जां कुंभकर्ण दे जां दूसरे हैगे ने उहदा भी एक बहुत वड्डा कम्यूनिटिव फैक्ट जिहड़ा फैक्टर हैगा वो बनदा है देश विच है ना उस तो बाद की ना हुण दिवाली आ जाएगी नाल दी नाल पराली दी अपना ए पैडी दी फसल आ जांदी है इहदे तीन चार फैक्टर इकट्ठे हो के थोड़ी जी प्रॉब्लम नूं एग्रीवेट करदे ने ਵਧਾ ਦਿੰਦੇ ਨੇ ਸਾਡੇ ਹਾਲਾਂਕਿ ਪੋਲਿਊਸ਼ਨ ਤਾਂ ਵੈਸੇ ਰੂਟੀਨ ਵਿੱਚ ਵੀ ਬਹੁਤ ਰਹਿੰਦੀ ਹੈ ਅੱਜ ਤੋਂ 30-40 ਸਾਲ ਪਹਿਲਾਂ ਜਦੋਂ ਸੀਗਾ ਮਤਲਬ ਵੀ ਜੋ ਟਿੱਬੇ ਸੀਗੇ ਖਾਸ ਕਰਕੇ ਮਾਲਵੇ ਵਿੱਚ ਅਤੇ ਰਾਜਸਥਾਨ ਵਾਲੇ ਪਾਸੇ ਵਿੱਚ ਉਦੋਂ ਜੂਨ ਜੁਲਾਈ ਦੇ ਮਹੀਨੇ ਵਿੱਚ ਐਡੀਆਂ ਵੱਡੀਆਂ ਹਨੇਰੀਆਂ ਆਉਂਦੀ ਸੀ ਸ਼ਾਮ ਨੂੰ ਰੋਜ਼ ਪੋਲਿਊਸ਼ਨ ਹੀ ਹੁੰਦੀ ਸੀ ਰੋਜ਼ ਰੇਤਾ ਉੱਡਦਾ ਸੀਗਾ ਉਹ ਵੀ ਇੱਕ ਆਪਣੀ ਕਿਸਮ ਦੀ ਪੋਲਿਊਸ਼ਨ ਸੀਗੀ ਤੋ ਸਾਡੇ ਪ੍ਰੋਬਲਮ ਸਮੱਸਿਆ ਤਾਂ ਜਿਹੜੀ ਹੈਗੀ ਹੈ ਪਰ ਹੁਣ ਸਾਨੂੰ ਸੋਚਣਾ ਸੀ ਇਹ ਹੈਗਾ ਕਿ ਅਸੀਂ ਇਹਦਾ ਹੱਲ ਕਿਵੇਂ ਲੱਭ ਸਕਦੇ ਹਾਂ ਸਾਰਿਆਂ ਨੂੰ ਦੇਖੋ ਇਹਦੇ 'ਚ ਇਕੱਲੀ ਕੋਈ ਪਾਰਟੀ ਜ਼ਿੰਮੇਵਾਰ ਠਹਿਰਾਉਣੀ ਠੀਕ ਨਹੀਂ ਹੋਏਗੀ ਅਸੀਂ ਸਾਰੇ ਹੀ ਜ਼ਿੰਮੇਵਾਰ ਹਾਂ ਮਤਲਬ ਜੋ ਕੁਛ ਹੋ ਰਿਹਾ ਸਾਡੇ ਬੱਚਿਆਂ ਦੀ ਸਿਹਤ ਦਾ ਸਵਾਲ ਹੈ ਸਾਡੇ ਪਰਿਵਾਰਾਂ ਦੀ ਸਿਹਤ ਦਾ ਸਵਾਲ ਹੈ ਸਾਡੇ ਪੰਜਾਬ ਦੇ ਓਵਰਆਲ ਵੈਲਬੀਇੰਗ ਦਾ ਸਵਾਲ ਹੈਗਾ ਜੇ ਕੇਂਦਰ ਸਰਕਾਰ ਕੋਈ ਸਾਡੀ ਮਦਦ ਨਹੀਂ ਕਰ ਰਿਹਾ ਤਾਂ ਸਾਨੂੰ ਆਪ ਸੋਚਣਾ ਪਏਗਾ ਕਿ ਅਸੀਂ ਆਪਦਾ ਰਲ ਮਿਲ ਕੇ ਬਹਿ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ ਉਹਦੇ ਵਿੱਚ ਸੋਚਣਾ ਚਾਹੀਦਾ ਕਿ ਸਾਡਾ ਇਹਦਾ ਸਥਾਈ ਹੱਲ ਕੀ ਹੋ ਸਕਦਾ ਹੈ ਤਾਂ ਕਿ ਕੱਲ੍ਹ ਨੂੰ ਸਾਨੂੰ ਕੋਈ ਬਲੇਮ ਨਾ ਕਰੇ ਸਾਡੇ ਤੇ ਕੋਈ ਦੋਸ਼ ਨਾ ਲਾਵੇ ਤਾਲੀਵਾਲ ਸਾਹਿਬ ਜਦੋਂ ਸੈਂਟਰ ਬੈਠਕ ਸੱਦਦਾ ਉਹਦੇ ਵਿੱਚ ਦਿੱਲੀ ਦੇ ਵਾਤਾਵਰਨ ਮੰਤਰੀ ਪਹੁੰਚਦੇ ਆ ਬਾਕੀਆਂ ਦੇ ਪਹੁੰਚਦੇ ਨਹੀਂ ਸਵਾਲ ਇਹ ਵੀ ਹੈਗਾ ਦੇਖੋ ਅਸੀਂ ਸਵੇਰ ਸੰਜੀਦਾ ਕਿੰਨੇ ਹੈਗੇ ਦੂਜੇ ਕੈਮਰੇ ਅੱਗੇ ਅਸੀਂ ਬਹੁਤ ਦੇਖੋ ਪੰਜਾਬ ਇੱਕ ਸੈਂਸਿਟਿਵ ਸਟੇਟ ਹੈ ਪੰਜਾਬ ਦੇ ਲੋਕ ਜਿਹੜੇ ਸਿਆਸਤਦਾਨ ਨੇ ਉਹ ਸੈਂਸਿਟਿਵ ਹੈਗੇ ਨੇ ਉਹ ਥੋੜ੍ਹੀ ਮੋਟੀ ਜਿਹੜੀ ਕੇਂਦਰ ਵੱਲੋਂ ਜੋ ਕੋਈ ਹਦਾਇਤ ਆਉਂਦੀ ਉਹਦੀ ਕਦਰ ਕਰਦੇ ਨੇ ਹਰਿਆਣਾ ਅਤੇ ਯੂਪੀ ਵਰਗੇ ਸਰਕਾਰ ਨਾਲ ਪਰਵਾਹ ਹੀ ਨਹੀਂ ਕਰਦੀਆਂ ਵੀ ਕੇਂਦਰ ਕੀ ਕਹਿੰਦਾ ਜਾਂ ਉਹ ਕੀ ਕਹਿਣਾ ਚਾਹੁੰਦਾ ਹੈ ਨਾ ਉਹ ਤਾਂ ਬਿਲਕੁਲ ਪਰਵਾਹ ਹੀ ਨਹੀਂ ਕਰਦੇ ਇਸ ਗੱਲ ਦੀ ਸੋ ਇਹ ਇੱਕ ਵੱਖਰੀ ਗੱਲ ਹੈਗੀ ਮਤਲਬ ਵੀ ਕੋਈ ਪਰਵਾਹ ਕਰਦਾ ਕਿ ਨਹੀਂ ਕਰਦਾ ਪਰ ਅਸੀਂ ਆਪਣੀ ਸਟੇਟ ਨੂੰ ਕਿਵੇਂ ਵਧੀਆ ਬਣਾਉਣਾ ਹੈ ਆਪਣੀ ਸਟੇਟ 'ਚ ਅਸੀਂ ਕਿਵੇਂ ਇਹ ਸਮੱਸਿਆ ਨਾਲ ਜੂਝਣਾ ਇਸ ਨੂੰ ਹੱਲ ਕਿਵੇਂ ਕਰਨਾ ਹੈਗਾ ਉਹ ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਪੋਲਿਟਿਕਸ ਦੀ ਬਜਾਏ ਇਕੱਠੇ ਹੋਣਾ ਚਾਹੀਦਾ ਆਲ ਪਾਰਟੀ ਮੀਟਿੰਗ ਬੁਲਾ ਲਓ ਉਹਦੇ 'ਚ ਕਿਸ ਤਰ੍ਹਾਂ ਦੇ ਹੱਲ ਆਪਾਂ ਲੱਭ ਸਕਦੇ ਹਾਂ ਕਿਸ ਤਰ੍ਹਾਂ ਅਸੀਂ ਫਾਫਦ ਨੂੰ ਗਾਈਡ ਕਰ ਸਕਦੇ ਹਾਂ ਕਿਸ ਤਰ੍ਹਾਂ ਅਸੀਂ ਡਾਇਵਰਸੀਫਿਕੇਸ਼ਨ ਕਰਨੀ ਹੈ ਕਿਸ ਤਰ੍ਹਾਂ ਇੱਕ ਸਾਂਝਾ ਪ੍ਰੋਗਰਾਮ ਬਣਾਉਣਾ ਹੈ ਉਹ ਹੋਣਾ ਚਾਹੀਦਾ ਮੇਰਾ ਖਿਆਲ ਉਪਰਾਲਾ ਅਤੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਹੋ ਸਕਦਾ ਕਿ ਇਸ ਤਰ੍ਹਾਂ ਦੀ ਗੱਲ ਨਿਕਲੇ ਜਿਹੜੀ ਤੁਸੀਂ ਕਹਿੰਦੇ ਹੋ ਨਾ ਪੋਲਿਊਸ਼ਨ ਕੰਟਰੋਲ ਬੋਰਡ ਸਾਡੇ ਪੰਜਾਬ ਵਿੱਚ ਕੋਈ ਇਹੋ ਜਿਹੀ ਵੱਡੀ ਫੈਕਟਰੀ ਨਹੀਂ ਹੈਗੀ ਜਿਹਦੇ ਨਾਲ ਬਹੁਤ ਵੱਡੀ ਪੋਲਿਊਸ਼ਨ ਹੁੰਦੀ ਹੋਵੇ ਸਾਡੇ ਕੋਲ 4-5 ਥਰਮਲ ਪਲਾਂਟ ਹੈਗੇ ਨੇ ਕੋਲ ਬੇਸਡ ਜਿਨ੍ਹਾਂ ਤੋਂ ਧੂੰਆਂ ਨਿਕਲਦਾ ਸਾਡੀ ਇੰਡਸਟਰੀ ਖਤਮ ਹੋ ਗਈ ਹਾਂਜੀ ਸਾਡੇ ਕੋਲ ਕੋਈ ਹੋਰ ਇਹੋ ਜਿਹੀ ਸਾਡਾ ਜਿਹੜਾ ਇੰਡਸਟਰੀਅਲ ਬੇਸ ਹੈਗਾ ਨਾ ਉਹ ਸਮਾਲ ਸਕੇਲ ਇੰਡਸਟਰੀਅਲ ਬੇਸ ਸਾਡਾ ਵੱਡਾ ਬੇਸ ਹੈਗਾ ਉਹਦੇ 'ਚ ਨਾਲ ਬਹੁਤੀ ਪ੍ਰਦੂਸ਼ਣ ਨਹੀਂ ਹੁੰਦੀ ਹੈਗੀ ਅਤੇ ਕੋਰੇ ਵਾਲੀ ਸਾਡੇ ਕੋਲ ਇੰਡਸਟਰੀ ਹੈ ਨਹੀਂ ਹੈਗੀ ਜਿਹਦੇ ਕੋਲ ਸਾੜਿਆ ਜਾਂਦਾ ਹੋਵੇ ਥਰਮਲ ਪਲਾਂਟ ਤੋਂ ਬਿਨਾਂ ਠੀਕ ਹੈ ਤਾਂ ਸੰਧੂ ਸਾਹਿਬ ਜੀ ਸਿਰ ਜੋੜਨਾ ਪਊਗਾ ਸਾਰੀ ਸਿਆਸਤ ਨੂੰ ਜੀ ਸਮਾਜ ਨੂੰ ਜਾਗਰੂਕ ਕਰਨਾ ਪਊਗਾ ਜੀ ਇਕੱਲੇ ਜੇ ਆਪਾਂ ਸਿਰਫ ਇਸ 'ਤੇ ਸੁੱਟ ਕੇ ਚੱਲ ਜਾਵਾਂਗੇ ਕਿ ਕੇਂਦਰ ਸਾਨੂੰ ਫੰਡ ਨਹੀਂ ਦੇ ਰਿਹਾ ਅਸੀਂ ਕੁਛ ਕਰ ਨਹੀਂ ਪਾ ਰਹੇ ਕੇਂਦਰ ਜੇ ਬੈਠਕ ਸੱਦਾ ਸਾਡੇ ਵਾਤਾਵਰਨ ਮੰਤਰੀ ਨਹੀਂ ਉੱਥੇ ਪਹੁੰਚਦੇ ਫਿਰ ਸਾਡੀ ਸੰਜੀਦਗੀ 'ਤੇ ਸਵਾਲ ਤਾਂ ਉੱਠਣਗੇ ਨਾ ਦੇਖੋ ਸਵਾਲ ਤਾਂ ਕਈ ਲੋਕ ਵਿਹਲੇ ਹੁੰਦੇ ਉਹਨਾਂ ਦਾ ਕੰਮ ਹੀ ਸਵਾਲ ਉਠਾਉਣਾ ਦਾ ਕਿਉਂਕਿ ਤੱਤ ਕੋਈ ਹੁੰਦਾ ਨਹੀਂ ਪਰ ਮੈਂ ਇੰਨੀ ਗੱਲ ਕਹਿ ਦਿਆਂ ਜਿਵੇਂ ਮੇਰੇ ਬਹੁਤ ਅਜ਼ੀਜ਼ ਜਿਹੜੇ ਹੈਗੇ ਨੇ ਪੱਤਰਕਾਰ ਸਾਹਿਬ ਰੰਧਾਵਾ ਸਾਹਿਬ ਧਾਲੀਵਾਲ ਸਾਹਿਬ ਇਹਨਾਂ ਨੇ ਕਿਹਾ ਕਿ ਇਹਦੇ 'ਤੇ ਸੰਜੀਦਗੀ ਨਾਲ ਸਟੇਟ ਨੂੰ ਸੋਚਣਾ ਪਊਗਾ
ਧਾਰੀਵਾਲ ਧਾਰੀਵਾਲ ਸਾਹਿਬ, ਮੈਂ ਇਹ ਨਹੀਂ ਕਹਿੰਦਾ ਗਾ ਵੀ ਅਸੀਂ ਬਹੁਤ ਹਨੇਰੀਆਂ ਲਿਆਤੀਆਂ, ਪਰ ਐਤਕੀ ਵਾਰੀ ਜਦੋਂ ਦਾ ਝੋਨਾ ਕੱਟਿਆ ਜਾ ਰਿਹਾ ਉਦੋਂ ਦੀ ਐਡਵਰਟਾਈਜ਼ਮੈਂਟਸ ਸਾਡੇ ਡੀ ਸੀ, ਤਹਿਸੀਲਦਾਰ, ਸਾਡੇ ਆਲ ਆਫਿਸਰਸ ਇਨ ਦਾ ਫੀਲਡ, ਦੇ ਹੈਵ ਬੀਨ ਟਾਕਿੰਗ ਟੂ ਦੀ ਫਾਰਮਰਸ, ਉਹਨਾਂ ਨੂੰ ਸਮਝਾ ਰਹੇ ਆ ਵੀ ਪਰਾਲੀ ਸਾੜਨ ਦਾ ਫਾਇਦਾ ਕੋਈ ਨਹੀਂ, ਤੁਸੀਂ ਪਰਾਲੀ ਜਿਹੜੀ ਹੈ ਵਿੱਚ ਉਹਦੇ ਗਿੱਲਾ ਕਰ ਲਓ, ਉਹਨੂੰ ਰੌਣੀ ਕਰਕੇ ਵਿੱਚ ਉਹਦੇ ਵਾਹ ਦਿਓ, ਉਹਦੇ ਨਾਲ ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੁੰਦਾ ਗਾ, ਔਰ ਉਹਦਾ ਅਸਰ ਤੁਹਾਡੇ ਸਾਹਮਣੇ ਹੈ, ਕਿਉਂਕਿ ਸਾਨੂੰ ਪਤਾ ਸੀ ਵੀ ਅਸੀਂ ਬਥੇਰੀ ਕੋਸ਼ਿਸ਼ ਕਰ ਲਈ, ਸੈਂਟਰ ਨੇ ਸਾਨੂੰ ਨਾ ਦਵਾਈ ਦਿੱਤੀ ਆ, ਅਗਾਂਹ ਇਲੈਕਸ਼ਨ ਆ ਗਈਆਂ, ਹੁਣ ਜੇ ਸਾਡੇ ਝੋਲੀ ਦੇ ਚਾਰ ਲੱਡੂ ਪਾਉਣਗੇ ਵੀ ਉਹ ਚਾਰਾਂ ਲੱਡੂਆਂ ਨਾਲ ਪਰਾਲੀ ਦਾ ਬੰਦ ਨਹੀਂ ਹੋਣਾ, ਇਸ ਕਰਕੇ ਅਸੀਂ ਆਪਾਂ ਉਪਰਾਲਾ ਸ਼ੁਰੂ ਕਰਤਾ ਜਿਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ, 20-25% ਲੈਸ, ਮੈਂ ਇਹਨਾਂ ਨੂੰ ਆਂਕੜੇ ਨਹੀਂ ਕਹਿੰਦਾ, 70% ਅੱਗੇ ਨਾਲ ਹੋਰ ਇੰਪਰੂਵਮੈਂਟ ਦੇਖੂਗੀ ਨਾ, ਐਬਸੋਲੂਟਲੀ ਐਵਰੀ ਈਅਰ ਐਂਡ ਵੀ ਆਰ ਆਲਸੋ ਰਿਸਰਚਿੰਗ, ਹਾਲਾਂਕਿ ਸੈਂਟਰ ਦਾ ਕੰਮ ਹੈ ਕ੍ਰੋਪ ਡਾਈਵਰਸੀਫਿਕੇਸ਼ਨ ਅਤੇ ਰਿਸਰਚ ਕਰਨਾ, ਬਟ ਆਵਰ ਐਗਰੀਕਲਚਰ ਯੂਨੀਵਰਸਿਟੀ ਇਜ਼ ਆਲਰੇਡੀ ਰਿਸਰਚਿੰਗ ਔਨ ਦਿਸ ਕਿ ਆਪਾਂ ਕਿੱਥੇ ਘਟਾ ਸਕਦੇ ਹਾਂ, ਕਿਹੜੇ ਏਰੀਏ 'ਚ ਘਟਾ ਸਕਦੇ ਹਾਂ, ਕਿੱਥੇ ਪਾਣੀ ਬਹੁਤ ਘੱਟ ਗਿਆ ਹੈਗਾ, ਉੱਥੇ ਕੁਛ ਹੋਰ ਕ੍ਰੋਪ ਕਰੀਏ, ਵਰਕ ਇਜ਼ ਬੀਂਗ ਡਨ, ਓਵਰਨਾਈਟ ਰਿਜ਼ਲਟਸ ਕਿਤੇ ਵੀ ਨਹੀਂ ਆਉਂਦੇ ਹੁੰਦੇ, ਹੋ ਸਕਦਾ ਰਿਜ਼ਲਟ ਸਾਡੇ ਦੌਰਾਨ ਆਉਣ ਹੀ ਨਾ, ਲੇਕਿਨ ਇਹ ਕਹਿ ਦੇਣਾ ਕਿ ਪੰਜਾਬ ਸਰਕਾਰ ਤਾਂ ਕੁਛ ਵੀ ਨਹੀਂ ਕਰ ਰਹੀ, ਇਹ ਬਹੁਤ ਵੱਡੀ ਮਿਸ ਸਟੇਟਮੈਂਟ ਹੈ, ਕਰ ਰਹੇ ਹੈ ਕੋਈ ਹਰ ਸਰਕਾਰ ਦੇ ਵਿੱਚ, ਕਈ ਜਗ੍ਹਾ ਦੇ ਉੱਤੇ ਕਈ ਮਵਾਲਤਿਆਂ ਦੇ ਵਿੱਚ ਸਰਕਾਰ ਆ ਜਾਂਦੀ ਹੈ, ਔਰ ਕਈ ਇਹੋ ਜਿਹੀਆਂ ਗੱਲਾਂ ਕਰ ਬੈਠਦੇ ਹਾਂ ਅਸੀਂ, ਕਿਉਂਕਿ ਅਸੀਂ ਹਿਊਮਨਸ ਹਾਂ, ਸਾਡੇ ਵੀ ਆਰ ਸਬਜੈਕਟ ਟੂ ਐਰਰ, ਕਿ ਜਿਹੜੀਆਂ ਅਵੋਇਡ ਕਰਕੇ, ਹੁਣ ਮੈਂ ਤੁਹਾਨੂੰ ਇਹ ਕਹਿੰਦੇ ਹਾਂ ਨਾ ਜੀ ਵੀ ਤੁਸੀਂ 8 ਕਰੋੜ ਦੀਆਂ ਕਾਰਾਂ ਖਰੀਦ ਰਹੇ ਹਾਂ, ਮੈਨੂੰ ਇਹ ਦੱਸੋ 4,000 ਕਰੋੜ ਰੁਪਏ ਦਾ ਸਾਰਿਆਂ ਤੋਂ ਮਹਾਤਮਾ ਗਾਂਧੀ ਨੂੰ ਛੱਡ ਕੇ, ਅਡਵਾਨੀ ਨੂੰ ਛੱਡ ਕੇ, ਬੁੱਤਪਣਾ ਦਾ, ਪਟੇਲ ਦਾ, ਉਹ ਕਾਂਗਰਸ ਦਾ ਵਰਕਰ ਰਿਹਾ ਸਾਰੀ ਉਮਰ, ਕਾਂਗਰਸ ਦਾ ਹੋਮ ਮਿਨਿਸਟਰ ਸੀਗਾ, ਅਤੇ ਮੋਦੀ ਜੀ ਨੇ ਪਟੇਲਾਂ ਦੀ ਵੋਟ ਲੈਣ ਵਾਸਤੇ 4,000, ਸਾਨੂੰ 2,000,000 ਰੁਪਇਆ 60 ਗੱਡੀ ਵਾਲੇ ਮਰੇ ਆ ਉਹਨਾਂ ਨੂੰ ਦਿੱਤਾ, 4,000 ਕਰੋੜ ਦਾ ਇੱਕ ਮੁਜੱਸਮਾ ਖੜਾ ਕਰਤਾ ਜਿਹਦੀ ਮੇਨਟੇਨੈਂਸ 'ਤੇ 11 ਲੱਖ ਰੁਪਇਆ ਹਰ ਮਹੀਨੇ ਲੱਗਿਆ ਕਰੂਗਾ, ਇਹ ਕਿੱਥੋਂ ਦੀ ਲਿਆਕਤ ਹੈ, ਇਹ ਕਿੱਥੋਂ ਦੀ ਸਮਝ ਹੈ, ਔਰ ਉਹਦਾ ਫਾਇਦਾ ਕੀ ਹੈ ਮੈਨੂੰ ਸਮਝਾ ਦਿਓ ਤੁਸੀਂ, ਉਹਦੀ ਸਫਾਈ ਸੇਵਾ ਸਫਾਈ ਕੌਣ ਕਰੂਗਾ, ਇਹੋ ਜਿਹੀਆਂ ਚੀਜ਼ਾਂ, ਉੱਥੇ ਤੁਸੀਂ ਕਾਲਜ ਬਣਾਉਂਦੇ, ਉੱਥੇ ਤੁਸੀਂ ਯੂਨੀਵਰਸਿਟੀ ਬਣਾਉਂਦੇ ਪਟੇਲ ਦੇ ਨਾਂ 'ਤੇ, ਹਸਪਤਾਲ ਬਣਾਉਂਦੇ, ਤੁਸੀਂ 2 ਟਾਵਰ ਬਣਾਉਂਦੇ ਬਿਜ਼ਨਸ ਦੇ, ਗੁਜਰਾਤ ਬਿਜ਼ਨਸ ਸੈਂਟਰ ਹੈ ਉਹਦੇ 'ਤੇ ਸਰਦਾਰ ਪਟੇਲ, ਠੀਕ ਹੈ, ਪਰ ਸਾਰੀ ਸਿਆਸਤ ਨੇ ਇੱਦਾਂ ਕੀਤਾ, ਸਾਰਿਆਂ ਨੇ ਮੂਰਤੀ, ਯਾਰ ਇਹਦਾ ਮਤਲਬ ਟੂ ਰਾਈਟ ਨਹੀਂ ਕਰਾਉਂਦੇ, ਇੱਕ ਮਿੰਟ ਤੁਸੀਂ ਇਹ ਗੱਲ ਕਹਿ ਦੋ ਵੀ ਅਸੀਂ ਅੱਗੇ, ਮੇਰੀ ਲਾਸਟ ਗੱਲ ਤਾਂ ਮੇਰਾ ਸਵਾਲ ਤਾਂ ਲੈ ਲਓ ਨਾਲ, ਤੁਸੀਂ ਬੋਲਦੇ ਨਾਲ, ਮੇਰੇ ਸਵਾਲ ਦਾ ਜਵਾਬ ਆ ਉਹਦੇ 'ਚ, ਹਾਂ ਬੋਲੋ ਜਿਹੜਾ ਤੂੰ ਪੁੱਛਣਾ, ਹਾਂ ਬੋਲੋ, ਕਿ ਉਹ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਉੱਥੇ ਹਰ, ਯੂ ਆਰ ਸੇਇੰਗ ਸਾਰੀਆਂ ਪਾਰਟੀਆਂ ਕਰਦੀਆਂ, ਟੂ ਰਾਈਟਸ ਨੈਵਰ ਮੇਕ ਅ ਰੋਂਗ, ਟੂ ਰੋਂਗਸ ਨੈਵਰ ਮੇਕ ਅ ਰਾਈਟ, ਦੋ ਗਲਤੀਆਂ ਜੇ ਮੈਂ ਕੀਤੀ ਹੈ ਤੇ ਇਹਨਾਂ ਨੇ ਕੀਤੀ, ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਹੁਣ ਕਹਦੋ ਅਸੀਂ ਗਲਤੀ ਸੁਧਾਰਾਂਗੇ, ਅੱਗੇ ਤੋਂ ਨਹੀਂ ਬਣਾਦੇ, ਅਸੀਂ ਕਿਹੜੀ ਬਣਾਤੀ ਹੁਣ ਦੱਸੋ, ਅਸੀਂ ਜੇ ਰੇੜੀ ਮਾਰਕੀਟ ਦਾ ਨਾਂ ਰਾਜੀਵ ਗਾਂਧੀ ਰੱਖਤਾ ਉਹਦੇ ਨਾਲ ਪੈਸੇ ਜ਼ਾਇਆ ਨਹੀਂ ਹੋਏ, ਜੇ ਕਿਸੇ ਪੁਲ ਬਣਾ ਕੇ ਉਹਦਾ ਨਾਂ ਉਦੋਂ ਇੰਦਰਾ ਗਾਂਧੀ ਰੱਖਤਾ, ਕੋਈ ਪੈਸਾ ਜ਼ਾਇਆ ਨਹੀਂ ਹੋਇਆ, ਮੁਜੱਸਮੇ ਨਹੀਂ ਖੜੇ ਕੀਤੇ, ਮੈਨੂੰ ਦਿਖਾ ਦਿਓ ਕਿੱਥੇ ਸਾਰਾ ਕੁਝ ਉਹਨਾਂ ਦੇ ਨਾਮ ਤੇ, ਕਿਉਂ ਸਾਰੀਆਂ ਸਰਕਾਰਾਂ ਦੇ ਵਿੱਚ, ਇੱਕ ਮਿੰਟ, ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦੇ ਸਕਿਆ, ਹਰਿਆਣੇ ਦੇ ਵਿੱਚ ਦੇਵੀ ਲਾਲ ਦੇ ਨਾਂ ਤੇ ਹਰ ਇੱਕ ਚੀਜ਼ ਹੈ, ਤਾਊ ਦੇਵੀ ਲਾਲ ਫਿਰ ਤੁਸੀਂ ਐਕਸਕਿਊਜ਼ ਕੀ ਦੇ ਰਹੇ ਹੋ, ਨਹੀਂ ਐਸੀ ਕੋਈ ਐਕਸਕਿਊਜ਼ ਨਹੀਂ ਦੇ ਰਹੇ, ਕੀ ਦੇ ਰਹੇ ਹੋ ਫਿਰ, 50-70 ਸੰਧੂ ਸਾਹਿਬ, ਤੁਸੀਂ ਆਪਣੇ ਆਪ ਨੂੰ ਕੰਟ੍ਰੈਕਟ ਕਰ ਰਹੇ ਹੋ, ਅੱਛਾ ਚਲ ਮੈਨੂੰ, ਮੈਂ ਸਿਆਲ ਹੁਣ ਫਿਰ ਆਪਾਂ ਹੋਰ ਬੈਸ ਬਹਿ ਗਏ, 60 ਸਾਲ ਸਰਕਾਰ ਰਹੀ ਹੈ, 50 ਸਾਲ 55 ਸਾਲ, 55 ਸਾਲ ਹੋ ਗਏ, ਠੀਕ ਹੈ, ਇੱਕ ਸੰਗੜਾ ਸਾਹਿਬ, ਸੰਗੜਾ ਸਾਹਿਬ 55 ਸਾਲਾਂ ਦੇ ਵਿੱਚ, ਠੀਕ ਹੈ, ਠੀਕ ਹੈ, ਤੁਹਾਡਾ ਪੁਆਇੰਟ ਲੈ ਲੈ, ਮੈਂ ਸੰਧੂ ਸਾਹਿਬ ਪੁਆਇੰਟ ਲੈ ਲੈ, ਲੀਡਰ ਆਫ ਦਾ ਸਟ੍ਰਕਚਰ, ਤੁਹਾਡਾ ਪੁਆਇੰਟ ਲੈ ਲੈ, ਅਸੀਂ ਮਜ਼ਾਕ ਨਹੀਂ ਕਰਦੇ ਕੀਤੇ, ਸੰਗੜਾ ਸਾਹਿਬ ਜਿਹੜੀ ਇਹ ਪ੍ਰਦੂਸ਼ਣ ਆ ਜਿਹੜਾ ਨਾ ਇਹ ਪ੍ਰਦੂਸ਼ਣ ਆ ਪੁਰਾਣੀਆਂ ਸੜਕਾਂ ਬਣੀਆਂ ਜਾਂਦੀਆਂ ਪਲੀਜ਼, ਮੈਂ ਇੱਕ ਮਿੰਟ ਸੰਧੂ ਸਾਹਿਬ ਸੰਧੂ ਸਾਹਿਬ ਇਹ ਜਿਹੜਾ ਪ੍ਰਦੂਸ਼ਣ ਹੈਗਾ ਇਹਦੇ ਤੇ ਕੰਟਰੋਲ ਕਰਨ ਲਈ ਹੁਣ ਸਰਕਾਰ ਆ
میں سہمت ہیں سیاسی پردوشن خراب کرتا ہے بٹ پھر بھی یہ اسی سارے ساری پارٹیاں کوشش کر گیا جا دھاریوال صاحب نے بہت جڑا ایک سنجیدہ سجیشن دیتی ہے بھی یہ مسئلہ سمجھ کے جو مسئلہ ہے سارے ہر ایک نقصان کرتا ہے ہر ایک نو چاہے وہ اس خطے کے سبندت ہے چاہے نہیں سبندت پردوشن جڑا ہے ساری پارٹیاں آل پی پارٹی میٹنگ بلائی جائے جی سرکار آ کلی وہ ہی نہیں یہ ذمہ داری ہونی چاہیے سارے رل کے کرن میں یہاں گلوں پوری طرح سہمت ہاں باقی جڑا سندھو صاحب نے کہا کہ اسی کنٹرول کر لیا جی اسی ایڈ دیتی ہاں ایڈز آ رہی ہیں ٹی وی سے بھی آ رہی ہیں ہور بھی آئی ہیں ایجوکیشن گئی ہے فارمرز فارمرز نو پہلے ہی پتا اس گل کا فارمر تو جی فارمر نے 200 روپیہ مینو ہوں بولن دے 200 روپیہ منگیا جی 200 روپیہ کوئنٹل فارمر نے منگیا یہ مطلب فارمر جاگروک ہے جی سو باقی جا پردوشن گھٹیا صرف دو بندیاں کر کے دو تیران کر کے ایک کان سنگھ پنو کر کے کیونکہ افسر سے رائٹ پرسن ایٹ دا رائٹ پلیس اور دوسرا پنجاب دا کسان جاگروک ہے پہلے ہی انہاں دونوں کر کے پردوشن گھٹیا سرکار نے کوئی بہت ہی پہل قدمی نہیں کی پر اگے تو کہتے کر دیں گے بہت بڑی گل ہے صاحب میں تمہیں اپریشیٹ کردا یہی گل کیجریوال صاحب نے بھی کہی جا کے
ਨਹੀਂ ਪਤਾ ਕੇਜਰੀਵਾਲ ਸਾਨੂੰ ਅਸੀਂ ਕਹੀ ਆ ਮੈਂ ਦੱਸਿਆ ਉਹਨਾਂ ਨੂੰ ਇਸੇ ਕਰਕੇ ਬਿਆਨ ਦੇ ਕੇ ਮਾਲੂ ਸੇ ਕਹਾਂ ਨਾ ਕਿਸਾਨਾਂ ਦੇ ਉਲਟ ਕੋਈ ਬਿਆਨ ਨਹੀਂ ਦਿੱਤਾ ਯਾਰ ਉਹਨਾਂ ਨੇ ਐਵੇਂ ਗੱਲ ਬੈਠੇ ਨਾ ਫਿਰ ਬਾਈ ਗੱਲ ਕਰੀ ਜਾਂਦੇ ਸੀ ਪਲੀਜ਼ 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 ਐਵੇਂ ਕੇਜਰੀਵਾਲ ਨੇ ਤੁਹਾਡਾ ਹੀ ਵਿਗਾੜਿਆ ਇੱਕ ਮਿੰਟ ਤੁਸੀਂ ਆਪਣੇ ਤੁਹਾਡੇ ਮੁੱਖ ਮੰਤਰੀ ਦਾ ਸਗੜਾ ਸਾਹਿਬ ਸਗੜਾ ਸਾਹਿਬ ਮਾਲੂ ਸੇ ਕਹਾਂ ਮਾਲੂ ਸੇ ਆਮ ਆਦਮੀ ਪਾਰਟੀ ਚ ਰਹੇ ਆ ਤਾਂ ਇਹਨੂੰ ਪਰਸੋਂ ਖੁੰਦਾ ਆਪਾਂ ਫਿਰ ਨਹੀਂ ਆ ਪਾਰਟੀ ਛੱਡ ਕੇ ਆਪਾਂ ਫਿਰ ਨਹੀਂ ਜਾ ਜਾਂਦੇ ਆ ਇਹਨਾਂ ਨੂੰ ਕੇਜਰੀਵਾਲ ਨੇ ਥੋੜੀ ਕੱਢੇ ਯਾਰ ਪਲੀਜ਼ ਮਾਲੂ ਆਪ ਤੁਸੀਂ ਪਾਰਟੀ ਛੱਡ ਕੇ ਆਏ ਹੋ ਐਵੇਂ ਕੇਜਰੀਵਾਲ ਇੱਕ ਮਿੰਟ ਲਾਸਟ ਕਮੈਂਟ ਤੁਹਾਡੇ ਚਾਹੀਦਾ ਮਾਲੂ ਸੇ ਕਹਾਂ ਸੈਂਟਰ ਸਰਕਾਰ ਨੂੰ ਥੋੜਾ ਬਹੁਤ ਸੋਚਣਾ ਚਾਹੀਦਾ ਕਿਸਾਨਾਂ ਦੇ ਕਿਉਂਕਿ ਤੁਸੀਂ ਬਹੁਤ ਬਹੁਤ ਵੱਡੇ ਵਾਅਦੇ ਕੀਤੇ ਸਰ ਨਾਲ ਮੈਂ ਬਾਕੀ ਮੁੱਦਿਆਂ ਵੱਲ ਨਹੀਂ ਜਾ ਰਿਹਾ ਮੈਂ ਮੁੱਖ ਦੀ ਗੱਲ ਕਰਾਂ ਮੁੱਖ ਦੀ ਗੱਲ ਡਾਈਵਰਸੀਫਿਕੇਸ਼ਨ ਦੀ ਜਦੋਂ ਤੱਕ ਗੱਲ ਹੈ ਦੇਖੋ ਐਰਕੀ ਦੀ ਮੱਕੀ ਦੀ ਜਿਹੜੀ MSP ਵਧੀ 900 ਰੁਪਏ ਤੱਕ ਦੀ ਉਹ ਵੀ ਇਸ ਕਰਕੇ ਵਧਾਈ ਗਈ 1500-1600 ਰੁਪਏ ਜਿਹੜੀ ਨਰਮੇ ਦੀ ਜਿਹੜੀ MSP ਵਧਾਈ ਉਹ ਵੀ ਸਰਕਾਰ ਦਾ ਕਿਤੇ ਨਾ ਕਿਤੇ ਇਹੀ ਕਿਸਾਨ ਇਸ ਪਾਸੇ ਆਉਣ ਡਾਈਵਰਸੀਫਿਕੇਸ਼ਨ ਵਾਸਤੇ ਆਉਣ ਦੂਸਰੀ ਗੱਲ ਜਿਹੜੀ ਆ ਕੇਜਰੀਵਾਲ ਸਾਹਿਬ ਚੰਗਾ ਹੁੰਦਾ ਵੀ ਇਹ ਵੀ ਕਹਿੰਦੇ ਨਾਲ ਨਾਲ ਪਰਾਲੀ ਤੋਂ ਇਲਾਵਾ ਵੀ ਜਿਹੜੇ ਧਾਰਮਿਕ ਮੇਰੀ ਗੱਲ ਸੁਣੋ ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਗੁਰਪੁਰਬ ਤੇ ਇਸ ਵਾਰ ਆਤਿਸ਼ਬਾਜੀ ਨਹੀਂ ਹੋਈ ਬਹੁਤ ਵੱਡਾ ਕਾਰਨ ਧਾਲੀਵਾਲ ਸਾਹਿਬ ਨੇ ਬਿਲਕੁਲ ਜੈਨੂਨ ਉਹ ਵੀ ਅਪੀਲ ਕਰਦੇ ਕੇਜਰੀਵਾਲ ਸਾਹਿਬ ਦੁਸਹਿਰੇ ਵਾਸਤੇ ਹੋਰ ਧਾਰਮਿਕ ਜਿਹੜੇ ਤਿਉਹਾਰ ਉਹ ਪੋਲੂਸ਼ਨ ਲਈ ਬਹੁਤ ਵੱਡਾ ਕਾਰਨ ਹੈ ਰਹੀ ਗੱਲ ਸੰਧੂ ਸਾਹਿਬ ਨੂੰ ਪਟੇਲ ਦੀ ਮੂਰਤੀ ਇਸ ਕਰਕੇ ਬੁਰੀ ਲੱਗ ਰਹੀ ਹੈ ਕਾਂਗਰਸ ਦਾ ਕਲਚਰ ਹੈ ਵੀ ਗਾਂਧੀ ਔਰ ਦੇਸ਼ ਦੇਸ਼ ਔਰ ਗਾਂਧੀ ਇੱਥੋਂ ਤੱਕ ਸੀਮਤ ਹੈ ਇੰਦਰਾ ਗਾਂਧੀ ਰਾਜੀਵ ਗਾਂਧੀ ਰਾਹੁਲ ਮਾਫ ਕਰਨਾ ਉਸ ਮੂਰਤੀ ਥੱਲੇ ਕਿਸਾਨ ਪਿਆਸਾ ਹੈ ਉਸ ਮੂਰਤੀ ਥੱਲੇ ਮਾਫ ਕਰਨਾ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਮੈਂ ਸੰਧੂ ਸਾਹਿਬ ਦੀ ਪ੍ਰੋਬਲਮ ਦੱਸ ਰਿਹਾ ਇਹਨਾਂ ਦੀ ਪਰੇਸ਼ਾਨੀ ਇਹ ਆ ਵੀ ਸਿਰਫ ਗਾਂਧੀ ਇਸ ਫੈਮਿਲੀ ਤੱਕ ਸਾਰਾ ਦੇਸ਼ ਮੈਂ ਮੂਰਤੀ ਵਾਲੀ ਡਿਬੇਟ ਚਾਹੀਏ ਨਹੀਂ ਪੈਣਾ ਤਾਂ ਮੈਂ ਕਰ ਲੂੰਗਾ ਮੈਂ ਤਾਂ ਸਿਆਸੀ ਮੂਰਤੀਆਂ ਦੀ ਗੱਲ ਕਰ ਰਿਹਾ ਜਿਹੜੇ ਪ੍ਰਦੂਸ਼ਣ ਦੇ ਮੁੱਦੇ ਤੇ ਕੰਮ ਨਹੀਂ ਕਰਦੇ ਬਿਲਕੁਲ ਮੈਂ ਗੱਲ ਸਾਹਿਬ ਲਾਸਟ ਕਮੈਂਟ ਮੈਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਮੈਂ ਕਿਸੇ ਪਾਰਟੀ ਦੀ ਆਲੋਚਨਾ ਨਹੀਂ ਕਰਨਾ ਚਾਹੁੰਦਾ ਪਰ ਹੁਣ ਸਾਡੀ ਜਿਹੜੀ ਸਿਆਸੀ ਆਗੂ ਹੈ ਨਾ ਉਹ ਇੰਨਾ ਡਰਨ ਲੱਗ ਗਏ ਪੋਲੀਟੀਕਲ ਰਿਪਬਲਿਕ ਓਪੀਨੀਅਨ ਤੋਂ ਬਹੁਤ ਡਰਨ ਲੱਗ ਗਏ ਇਸ ਵੇਲੇ ਹੁਣ ਪਟਾਕੇ ਬੰਦ ਕੀਤੇ ਨੇ ਇਹ ਪੋਲੀਟੀਕਲ ਓਬਜੈਕਟਿਵ ਦਾ ਕੰਮ ਸੀ ਜੇ ਵੀ ਪਟਾਕੇ 8-10 ਚੱਲਣਗੇ ਇਹ ਪੋਲੀਟੀਕਲ ਓਬਜੈਕਟ ਨੇ ਫੈਸਲਾ ਲੈਣਾ ਚਾਹੀਦਾ ਸੀ ਹੈ ਨਾ ਮੌਕੇ ਦੀ ਸਰਕਾਰ ਪਰ ਕੋਰਟ ਕਰ ਰਹੀ ਹੈ ਹੁਣ ਇਸ ਵੇਲੇ ਜਿੰਨੇ ਵੀ ਪੋਲਿਊਸ਼ਨ ਦੇ ਸਟੈਪਸ ਲਏ ਜਾ ਰਹੇ ਨੇ ਉਹ ਕੰਮ ਤਾਂ ਪੋਲੀਟੀਕਲ ਓਬਜੈਕਟਿਵ ਦਾ ਕੰਮ ਇਹ ਮਸਲੇ ਉਹਨੂੰ ਨਜਿੱਠਣਾ ਉਹਨਾਂ ਨੂੰ ਚਾਹੀਦਾ ਸੀਗਾ ਕਿ ਸਾਡੇ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਹੈ ਸਭ ਮਤਲਬ ਭਾਵੇਂ ਉਹ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਉਹਨੂੰ ਫੈਸਲਾ ਲੈਣਾ ਚਾਹੀਦਾ ਸੀ ਕਰ ਕੌਣ ਰਿਹਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਰ ਰਿਹਾ ਜਾਂ ਸੁਪਰੀਮ ਕੋਰਟ ਇਹਦਾ ਨੋਟਿਸ ਲੈ ਰਹੀ ਹੈ ਸੋ ਇਹ ਬੜੀ ਮੰਦਭਾਗੀ ਗੱਲ ਹੈ ਕਿ ਸਾਡਾ ਸਿਆਸਤਦਾਨ ਜਿਹੜਾ ਹੈਗਾ ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ ਉਹ ਜਿਹੜੇ ਵੱਡੇ ਫੈਸਲੇ ਆ ਉਹ ਲੈਣ ਤੋਂ ਭੱਜਦਾ ਉਹ ਸਾਰਾ ਸਾਰੀ ਗੱਲ ਕੋਰਟਾਂ ਦੇ ਗੱਲ ਪਾਈ ਜਾ ਰਿਹਾ ਹੈ ਇਹ ਬੜਾ ਮੰਦਭਾਗਾ ਰੁਝਾਨ ਹੈਗਾ ਸਿਆਸਤਦਾਨਾਂ ਨੂੰ ਡਟ ਕੇ ਫੈਸਲੇ ਲੈਣੇ ਚਾਹੀਦੇ ਨੇ ਜੋ ਲੋਕਾਂ ਦੇ ਹਿੱਤ ਵਿੱਚ ਉਹ ਫੈਸਲੇ ਕਰਨੇ ਚਾਹੀਦੇ ਹੈ ਜੇ ਪਬਲਿਕ ਓਪੀਨੀਅਨ ਉਹਨਾਂ ਦੇ ਖਿਲਾਫ਼ ਵੀ ਹੁੰਦੀ ਹੈ ਇਸ ਗੱਲ ਤੋਂ ਘਬਰਾਉਣਾ ਚਾਹੀਦਾ ਮੈਂ ਤੁਹਾਨੂੰ ਦੱਸਾਂ ਵੀ ਕੱਲ੍ਹ ਇੱਕ ਇੰਗਲੈਂਡ ਦਾ ਇੱਕ ਮਿਨਿਸਟਰ ਸੀਗਾ ਉਹ 2 ਮਿੰਟ ਮੀਟਿੰਗ 'ਚ ਲੇਟ ਆਇਆ ਜਿੱਥੇ ਕਿ ਉਹਨੂੰ ਸਵਾਲ ਜਵਾਬ ਹੋਣੇ ਸੀ ਉਹ ਸਵਾਲ ਜਵਾਬ ਦੇਣ ਤੋਂ ਕਹਿੰਦਾ ਉਹਨੇ ਪਹਿਲਾਂ ਆਉਣ ਸਾਰਾ ਮਾਫ਼ੀ ਮੰਗੀ ਕਿ ਮੈਂ ਮੀਟਿੰਗ ਤੋਂ ਲੇਟ ਹੋ ਗਿਆ ਅਤੇ ਮੈਂ ਜਿਹੜੇ ਬਹੁਤ ਇੰਪੋਰਟੈਂਟ ਸਵਾਲ ਸੀ ਉਹਨੇ ਜਵਾਬ ਦੇਣ ਤੋਂ ਸਮਰਥ ਰਿਹਾ ਕਿਉਂਕਿ ਮੈਂ ਆਇਆ ਨਹੀਂ ਉਹਨੇ ਚੱਕ ਕੇ ਜੀ ਨਾਲ ਦੇ ਨਾਲ ਗਿਆ ਕਿ ਮੈਂ ਇਸ ਲਈ ਅਪੋਲੋਜੀ ਮੰਗਦਾ ਅਤੇ ਚੁੱਪ ਕਰਕੇ ਉਹਨੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਆਪਣਾ ਅਸਤੀਫਾ ਸੌਂਪਤਾ ਮਤਲਬ ਇੱਕ ਇਸ ਤਰ੍ਹਾਂ ਦਾ ਕਰਤਾਰ ਸਾਡੇ ਲੀਡਰਾਂ ਦਾ ਵੀ ਹੋਣਾ ਚਾਹੀਦਾ ਹੈ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਅਸੀਂ ਸਾਰੇ ਜਿਹੜੇ ਬੰਦੇ ਹਾਂ ਜਿਹੜੇ ਅਸੀਂ ਸਾਰੇ ਲੋਕ ਬੈਠੇ ਹਾਂ ਅਸੀਂ ਦੇਸ਼ ਦਾ ਭਵਿੱਖ ਸੋਚਣਾ ਹੈ ਭਵਿੱਖ 'ਚ ਕਿਹੋ ਜਿਹੇ ਲੋਕ ਸਾਡੇ ਡਿਸੀਜਨ ਮੇਕਰ ਹੋਣੇ ਚਾਹੀਦੇ ਉਹਨਾਂ ਬਾਰੇ ਸਾਨੂੰ ਸੋਚਣਾ ਚਾਹੀਦਾ ਮੈਂ ਇੱਕ ਲਾਈਨ ਦੀ ਸਟੇਟਮੈਂਟ ਫਟਾਫਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਮੈਂ ਵੀ ਸਰਕਾਰੀ ਨੌਕਰੀ 'ਚ ਰਿਹਾ ਹਾਂ ਮੈਂ ਉਸ ਵੇਲੇ ਵੀ ਸਰਕਾਰੀ ਨੌਕਰੀ ਸੀਗਾ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਡਾਈਵਰਸੀਫਿਕੇਸ਼ਨ ਦੇ ਨਾਂ 'ਤੇ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਕਰਪਸ਼ਨ ਹੋਈ ਆ ਕਾਂਗਰਸ ਸਰਕਾਰ ਵੇਲੇ ਵੀ ਅਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਵੇਲੇ ਵੀ ਇੱਥੋਂ ਤੱਕ ਕਿ ਪੰਜਾਬ ਐਗਰੀਕਲਚਰ ਪ੍ਰੋਡਿਊਸ ਮਾਰਕੀਟਸ ਐਕਟ ਦੇ ਵਿੱਚ ਕੰਟਰੈਕਟ ਫਾਰਮਿੰਗ ਦੀ ਡੈਫੀਨੇਸ਼ਨ ਤੱਕ ਨਹੀਂ ਪਾਉਣ ਦਿੱਤੀ ਹੋਰ ਵੀ ਲੜੀਂਦੀ ਅਮੈਂਡਮੈਂਟ ਜਿਹੜੀਆਂ ਸੀ ਉਹ ਨਹੀਂ ਕਰਦੇ ਜੋ ਧਾਲੀਵਾਲ ਸਾਹਿਬ ਕਹਿੰਦੇ ਆ ਜੀ ਮੈਂ ਕਹਿੰਦਾ ਵੀ ਇਹ ਕਹਿੰਦੇ ਮੈਂ ਕਿਸੇ ਪਾਰਟੀ ਦੇ ਖਿਲਾਫ ਬੋਲਦਾ ਨਹੀਂ ਮੈਂ ਕਹਿੰਦਾ ਵੀ ਮੈਂ ਹਰ ਇੱਕ ਪਾਰਟੀ ਦੇ ਖਿਲਾਫ ਬੋਲਦਾ ਜਿਹੜਾ ਲੋਕਾਂ ਦੀ ਸੋਚਣ ਦੀ ਬਜਾਏ ਪ੍ਰੋਮਿਸ ਕੁਛ ਕਰਦੀ ਕੱਖ ਨਹੀਂ ਦੂਜਾ ਧਾਲੀਵਾਲ ਸਾਹਿਬ ਇਹ ਲਸੂੜੀਆਂ ਨੇ ਆਪਣੇ ਪੋਲੀਟੀਸ਼ੀਅਨ ਇਹਨੂੰ ਉਂਗਲ ਤੋਂ ਝਟਕੋਗੇ ਅੰਗੂਠੇ 'ਤੇ ਲੜ ਜਾਣਗੇ ਇਹ ਕੋਈ ਨਹੀਂ ਅਸਤੀਫਾ ਦੇਣ ਲੱਗੇ ਤੁਸੀਂ ਐਂ ਝਟਕੋਗੇ ਇਹਦੇ ਅੰਗੂਠੇ 'ਤੇ ਆ ਜਾਣਗੇ ਤੁਸੀਂ ਸਾਡੇ ਸਾਹਮਣੇ ਹੀ ਆ ਚਰਚਾ ਇੱਦਾਂ ਚੱਲਦੀ ਰਹੂਗੀ ਪਰ ਸਵਾਲ ਇਹ ਹੈਗਾ ਕਿ ਇਸ ਦੇ ਨਾਲ
जे किसानों के लिए फसल की गल की जाती है क्रॉप डिवर्सीफिकेशन चाहिए है मैं इतने गल कहूँगा कि सियासी डिवर्सीफिकेशन जी जरूरत है की है जो तक असं संजीदा नहीं होवे ये पटाके इदा ही पैदे रहन के एक कल दिवाली के पटाकों से बैन ला के कुछ नहीं होना का इस सिस्टम है जोड़ा इस सिस्टम के जी जागरूकता वो आनी जरूरी है की है क्योंकि सिस्टम में जागरूकता ता ही आऊगी जो सिस्टम चाहूगा समाज आपदे वालों कोशिश कर रहा समाज में वधाई हूँ जो कोर्ट ने कहा तुम दो घंटे पटाके चलाने कोशिश करियो तुम दो घंटे देखों होर घंटा एक घटा दियो क्योंकि जे तुसी कोशिश करोगे अगली बार होर पहल होगी हौली हौली असं प्रदूषण का हल लभ लवेंगे पर जिदा ही चलता रहा रिपोर्ट आती रहेगी हर साल कि भारत दुनिया का सब तो ज़्यादा प्रदूषित मुल्क है फिर वो सानू शर्मसार करेगी फिर असं हैप्पी दिवाली नहीं कह सकते बहुत धन्यवाद।